Good evening everyone. ਆਪਾਂ ਸੋਲਵ ਕਰ ਰਹੇ ਸੀ ਕੈਮਿਸਟਰੀ ਸੈਕਸ਼ਨ ਪ੍ਰੀਵੀਅਸ ਈਅਰ ਮਾਸਟਰ ਕੇਡਰ ਦਾ ਜੋ 2022 ਦਾ ਐਗਜ਼ਾਮ 2023 ਦੇ ਵਿੱਚ ਹੋਇਆ ਸੀਗਾ ਫੈਬ ਦੇ ਵਿੱਚ ਮਾਸਟਰ ਕੇਡਰ ਦਾ ਉਹਦੇ ਆਪਾਂ ਕੈਮਿਸਟਰੀ ਸੈਕਸ਼ਨ ਸੋਲਵ ਕਰ ਰਹੇ ਸੀ ਪਹਿਲੇ 20 ਕੁਐਸਚਨ ਆਪਾਂ ਸੋਲਵ ਕਰ ਚੁੱਕੇ ਆ ਉਹਨਾਂ ਦੀ ਵੀਡੀਓਜ਼ ਅਪਲੋਡ ਕਰ ਕੀਤੀਆਂ ਹੋਈਆਂ ਨੇ ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਅੱਜ ਆਪਾਂ ਕਰਦੇ ਹਾਂ ਨੈਕਸਟ 15 ਕੁਐਸਚਨਸ ਦੇਖੋ ਇਸ ਕੁਐਸਚਨ ਦੇ ਵਿੱਚ ਉਹਨੇ ਕੀ ਪੁੱਛਿਆ ਰੇਂਜ ਇਨ ਇਨਕਰੀਜ਼ਿੰਗ ਆਰਡਰ ਆਫ ਸਟੇਬਿਲਿਟੀ ਤਿੰਨ ਕਾਰਬੋਕੇਟਾਈਨਸ ਦਿੱਤੇ ਸੀਗੇ ਉਹਨਾਂ ਤਿੰਨਾਂ ਦੀ ਸਟੇਬਿਲਿਟੀ ਦੱਸਣੀ ਹੈ ਓਕੇ ਤਾਂ ਦੇਖੋ ਕਾਰਬੋਕੇਟਾਈਨ ਜਿਹੜਾ ਬਣਿਆ ਹੋਇਆ ਉਹਦੇ ਨਾਲ ਲੱਗੀ ਹੋਈ ਆ ਫਿਨਾਈਲ ਰਿੰਗ ਓਕੇ ਇੱਕ ਫਿਨਾਈਲ ਰਿੰਗ ਆ ਜਿਸ ਦੇ ਵਿੱਚ ਉਹਨੇ ਕੁਝ ਵੀ ਸਬਸਟੀਟਿਊਟ ਨਹੀਂ ਕੀਤਾ ਦੋ ਦੇ ਵਿੱਚ ਉਹਨੇ ਸਬਸਟੀਟੂਐਂਟਸ ਲਗਾ ਰੱਖੇ ਨੇ ਠੀਕ ਹੈ ਇੱਕ ਆਪਣੇ ਕੋਲ ਲਗਾ ਰੱਖਿਆ ਨਾਈਟ੍ਰੋ ਗਰੁੱਪ that is strong electron withdrawing group ਨਾਈਟ੍ਰੋ ਗਰੁੱਪ ਜੇ ਨੇਚਰ 'ਚ ਹੁੰਦਾ ਸਟਰੋਂਗ ਇਲੈਕਟ੍ਰੋਨ ਵਿਦਡਰਾਇੰਗ ਆਪਣੇ ਵੱਲ ਖਿੱਚਦਾ ਇਲੈਕਟ੍ਰੋਨਸ ਨੂੰ ਇੱਕ ਲੱਗਾ OCS3 that is methoxy OCS3 ਗਰੁੱਪ ਹੁੰਦਾ ਜਿਹੜਾ ਉਹ ਹੁੰਦਾ ਹੈ ਇਲੈਕਟ੍ਰੋਨ ਰਿਲੀਜ਼ਿੰਗ ਗਰੁੱਪ ਇਹ ਕਰਦਾ ਹੈ ਇਲੈਕਟ੍ਰੋਨ ਰਿਲੀਜ਼ ਕਿਉਂਕਿ ਇਹਦੇ ਕੋਲ ਆਕਸੀਜਨ ਕੋਲ ਲੋਨ ਪੇਅਰ ਆਫ ਇਲੈਕਟ੍ਰੋਨ ਹੁੰਦੇ ਆ ਇਹ ਰਿੰਗ ਨੂੰ ਇਲੈਕਟ੍ਰੋਨ ਦੇ ਸਕਦਾ ਹੈ ਇਹ ਕਰਦਾ ਇੱਥੇ ਰੈਜ਼ੋਨੈਂਸ तो नाइट्रो ग्रुप है यह इलेक्ट्रॉन विदड्रॉ करता है मिथॉक्सी ग्रुप इलेक्ट्रॉन रिलीज करता है ते रिलीज करता है थ्रू प्लस आर ओके ਤਾਂ ਦੇਖੋ ਕੀ ਹੈ ਕਿ ਕਾਰਬੋਕੇਟਾਈਨ ਹੈ ਕੋਈ ਵੀ ਜਾਂ ਕੈਮਿਸਟਰੀ ਦੇ ਵਿੱਚ ਕੋਈ ਵੀ ਸਾਡੇ ਕੋਲ ਕੇਟਾਈਨ ਹੈ ਜੇ ਉਹਦੇ ਕੋਲੋਂ ਕੋਈ ਆਪਣੇ ਵੱਲ ਨੂੰ ਇਲੈਕਟ੍ਰੋਨ ਖਿੱਚ ਰਿਹਾ ਹੈ ਓਕੇ ਵਿਦਡਰਾਅ ਕਰ ਰਿਹਾ ਹੈ ਇਲੈਕਟ੍ਰੋਨਸ ਨੂੰ ਕੋਈ ਵਿਦਡਰਾਇੰਗ ਗਰੁੱਪ ਲਗਾ ਦੋਗੇ ਤੁਸੀਂ ਇਲੈਕਟ੍ਰੋਨ ਵਿਦਡਰਾਇੰਗ ਉਹ ਆਪਣੇ ਵਾਲੇ ਇਲੈਕਟ੍ਰੋਨਸ ਖਿੱਚ ਰਿਹਾ ਹੈ ਤਾਂ ਜਿਹੜੇ ਕਾਰਬਨ ਦੇ ਕੋਲ ਪਹਿਲਾਂ ਹੀ ਨਹੀਂ ਡੈਫੀਸ਼ੀਐਂਸੀ ਸੀ ਇਲੈਕਟ੍ਰੋਨਸ ਦੀ ਇਸੇ ਕਰਕੇ ਉਹਦੇ ਤੇ ਪੋਜ਼ਿਟਿਵ ਚਾਰਜ ਆ ਕੋਈ ਉਹਦੇ ਕੋਲ ਆ ਕੇ ਹੋਰ ਇਲੈਕਟ੍ਰੋਨ ਖਿੱਚੇਗਾ ਤਾਂ ਉਹ ਕੀ ਹੋਏਗਾ ਅਨਸਟੇਬਲ ਤੇ ਜੇ ਕੋਈ ਕੇਟਾਇਨ ਹੈ ਓਕੇ ਮੇਬੀ ਉਹ ਕਾਰਬੋਕੇਟਾਇਨ ਹੋ ਸਕਦਾ ਜਾਂ ਕੋਈ ਵੀ ਕੇਟਾਇਨ ਹੈ ਜਿਹਦੇ ਕੋਲ ਇਲੈਕਟ੍ਰੋਨ ਦੀ ਡੈਫੀਸ਼ੀਐਂਸੀ ਹੈ ਜੇ ਕੋਈ ਗਰੁੱਪ ਆ ਕੇ ਉਸ ਨੂੰ ਇਲੈਕਟ੍ਰੋਨਸ ਦੇ ਰਿਹਾ ਹੈ ਮਤਲਬ ਇਲੈਕਟ੍ਰੋਨ ਰਿਲੀਜ਼ਿੰਗ ਗਰੁੱਪ ਲੱਗਾ ਉਹਦੇ ਆਸ-ਪਾਸ ਤੇ ਉਹਨੂੰ ਇਲੈਕਟ੍ਰੋਨਸ ਦੇ ਰਿਹਾ ਹੈ ਇਹਦਾ ਮਤਲਬ ਉਹਦੇ ਕੋਲ ਡੈਫੀਸ਼ੀਐਂਸੀ ਸੀ ਤੇ ਉਹਨੂੰ ਇਲੈਕਟ੍ਰੋਨਸ ਦੇ ਕੇ ਉਹਨੂੰ ਸਟੇਬਲ ਕਰਨਾ ਚਾਹ ਰਿਹਾ ਹੈ ਓਕੇ ਤਾਂ ਇਟ ਮੀਨ ਇਹਦੇ ਵਿੱਚ ਦੇਖੋ ਨਾਈਟ੍ਰੋ ਗਰੁੱਪ ਕੀ ਹੈ ਇਲੈਕਟ੍ਰੋਨ ਵਿਦਡਰਾਇੰਗ ਗਰੁੱਪ ਹੈ ਉਹ ਇਲੈਕਟ੍ਰੋਨਸ ਆਪਣੇ ਵੱਲ ਖਿੱਚੇਗਾ ਫਿਨਾਈਲ ਰਿੰਗ ਹੈ ਜਿਹੜੀ ਉਹਦਾ ਵੈਸੇ ਵੀ ਇਲੈਕਟ੍ਰੋਨ ਵਿਦਡਰਾਇੰਗ ਨੇਚਰ ਹੁੰਦਾ ਹੈ ਸਲਾਈਟਲੀ ਠੀਕ ਹੈ ਉਹ ਇੱਥੋਂ ਵੀ ਇਲੈਕਟ੍ਰੋਨ ਵਿਦਡਰਾ ਕਰੇਗੀ ਹੀ ਆਪਦੇ ਵੱਲ ਨੂੰ ਤਾਂ ਰਿੰਗ ਦੇ ਥਰੂ ਇਲੈਕਟ੍ਰੋਨ ਖਿੱਚੇ ਜਾ ਰਹੇ ਨੇ ਕਾਰਬਨ ਤੋਂ ਤਾਂ ਓਵਰਆਲ ਇਸ ਕਾਰਬੋਕੇਟਾਈਨ ਆ ਜਿਹੜਾ ਉਹਦੀ ਸਟੇਬਿਲਿਟੀ ਡਿਕਰੀਜ਼ ਹੋ ਰਹੀ ਹੈ ਇਨ ਦੀ ਕੇਸ ਆਫ ਕਾਰਬੋਕਟਾਈਨ ਜਦੋਂ ਆਪਣੇ ਕੋਲ ਰਿੰਗ ਦੇ ਉੱਪਰ ਕੀ ਲੱਗਾ ਹੋਇਆ ਨਾਈਟ੍ਰੋ ਗਰੁੱਪ ਓਕੇ ਤਾਂ ਇਹ ਆਪਦੇ ਵੱਲ ਇਲੈਕਟ੍ਰੋਨ ਖਿੱਚਦਾ ਹੈ ਰਿੰਗ ਦੇ ਥਰੂ ਤਾਂ ਫਿਰ ਆਪਾਂ ਅੱਗੋਂ ਉਹ ਇਲੈਕਟ੍ਰੋਨ ਖਿੱਚੇ ਜਾ ਰਹੇ ਨੇ ਕਾਰਬੋਕਟਾਈਨ ਤੋਂ ਤਾਂ ਓਵਰਆਲ ਕਾਰਬੋਕਟਾਈਨ ਆ ਜਿਹੜਾ ਉਹਦੀ ਸਟੇਬਿਲਿਟੀ ਨੂੰ ਡਿਕਰੀਜ਼ ਕੀਤਾ ਜਾ ਰਿਹਾ ਹੈ ਇਹ ਕਾਰਬੋਕਟਾਈਨ ਅਨਸਟੇਬਲ ਕੀਤਾ ਜਾ ਰਿਹਾ ਸੋ ਦੈਟਸ ਵਾਈ ਇਸ ਦੀ ਸਟੇਬਿਲਿਟੀ ਸਭ ਤੋਂ ਘੱਟ ਹੋਏਗੀ ਸੈਕਿੰਡ ਦੀ ਓਕੇ ਹੁਣ ਜਦੋਂ ਤੁਸੀਂ ਇਹਨਾਂ ਦੋਨਾਂ ਨੂੰ ਕੰਪੇਅਰ ਕਰੋਗੇ ਇਹ ਤਾਂ ਹੈ ਹੀ ਨਿਊਟਰਲ ਇਫੈਕਟ ਇਹਦੇ ਵਿੱਚ ਕਿਉਂਕਿ ਇਹਦੇ ਤੇ ਕੋਈ ਸਬਸਟੀਟੂਐਂਟ ਨਹੀਂ ਲਗਾਇਆ ਉਹਨੇ ਇਸ ਦੇ ਵਿੱਚ ਉਹਨੇ ਮਿਥੋਕਸੀ ਗਰੁੱਪ ਲਗਾਇਆ ਹੋਇਆ ਜਿਹਦਾ ਪਲੱਸ ਆਰ ਇਫੈਕਟ ਆ ਉਹ ਇਲੈਕਟ੍ਰੋਨ ਦਵੇਗਾ ਰਿੰਗ ਦੇ ਥਰੂ ਇਲੈਕਟ੍ਰੋਨ ਡੈਂਸਿਟੀ ਇਨਕਰੀਜ਼ ਹੁੰਦੀ ਹੈ ਟੁਵਾਰਡਸ ਕਾਰਬੋਕੇਟਾਈਨ ਓਕੇ ਤਾਂ ਜਿਸ ਦੀ ਵਜ੍ਹਾ ਕਰਕੇ ਇਹ ਕਾਰਬੋਕੇਟਾਈਨ ਕੀ ਹੁੰਦਾ ਹੈ ਸਟੇਬਲ ਹੁੰਦਾ ਹੈ ਇਹਨਾਂ ਦੋਨਾਂ ਨੂੰ ਕੰਪੇਅਰ ਕਰੀਏ ਇਹਦੇ ਤੇ ਕੋਈ ਵੀ ਇਫੈਕਟ ਨਹੀਂ ਕੋਈ ਵੀ ਸਬਸਟੀਟੂਐਂਟ ਨਹੀਂ ਲੱਗਾ ਬਟ ਇਹਦੇ ਤੇ ਜਿਹੜਾ ਲੱਗਾ ਪਲੱਸ ਆਰ ਦਿੰਦਾ ਹੈ ਓਵਰਆਲ ਕਾਰਬੋਕੇਟਾਈਨ ਨੂੰ ਸਟੇਬਲ ਕਰਦਾ ਹੈ ਮੋਰ ਸਟੇਬਲ ਕਰਦਾ ਹੈ ਸੋ ਇਹਨਾਂ ਦੋਨਾਂ ਦੇ ਵਿੱਚੋਂ ਜੇ ਕੰਪੇਅਰ ਕਰਾਂਗੇ ਤਾਂ ਥਰਡ ਦੀ ਸਟੇਬਿਲਿਟੀ ਜ਼ਿਆਦਾ ਹੋਏਗੀ ਕਾਰਬੋਕੇਟਾਈਨ ਦੀ ਐਜ਼ ਕੰਪੇਅਰ ਟੂ ਫਰਸਟ ਐਂਡ ਸਭ ਤੋਂ ਘੱਟ ਸਟੇਬਿਲਿਟੀ ਹੁੰਦੀ ਹੈ ਸੈਕਿੰਡ ਦੀ ਸੋ ਓਵਰਆਲ ਆਰਡਰ ਹੈ ਸਾਡਾ ਸਭ ਤੋਂ ਜ਼ਿਆਦਾ ਸਟੇਬਿਲਿਟੀ ਰਹੇਗੀ ਥਰਡ ਦੀ ਜਿਹਦੇ ਚ ਇਲੈਕਟ੍ਰੋਨ ਰਿਲੀਜ਼ਿੰਗ ਗਰੁੱਪ ਲੱਗਿਆ ਫਰਸਟ ਵਾਲਾ ਹੈਗਾ ਨਿਊਟਰਲ ਜਿਹਦੇ ਚ ਕੋਈ ਸਬਸਟੀਟੂਐਂਟ ਨਹੀਂ ਲੱਗਿਆ ਐਂਡ ਸਭ ਤੋਂ ਘੱਟ ਰਹੇਗੀ ਨਾਈਟ੍ਰੋ ਵਾਲੇ ਗਰੁੱਪ ਦੀ ਨਾਈਟ੍ਰੋ ਵਾਲਾ ਕਾਰਬੋਕੇਟਾਈਨ ਜਿਹਦੇ ਚ ਨਾਈਟ੍ਰੋ ਲੱਗਿਆ ਐਜ਼ ਅ ਸਬਸਟੀਟੂਐਂਟ ਕਿਉਂਕਿ ਉਹ ਇਲੈਕਟ੍ਰੋਨ ਵਿਦਡਰਾਇੰਗ ਗਰੁੱਪ ਹੈ ਸੋ ਇਹ ਰਹੇਗਾ ਸਾਡਾ ਕਰੈਕਟ ਆਰਡਰ ਆਫ ਸਟੇਬਿਲਿਟੀ ਆਫ ਕਾਰਬੋਕੇਟਾਈਨ ਤੇ ਇਹਨਾਂ ਵਿੱਚੋਂ ਦੇਖੋਗੇ ਤਾਂ ਸਭ ਤੋਂ ਜ਼ਿਆਦਾ ਥਰਡ ਦੀ ਇੱਕ ਇਹਦੇ ਵਿੱਚ ਹੈ ਇਹਦੇ ਚ ਉਸ ਤੋਂ ਘੱਟ ਫਰਸਟ ਦੀ ਉਸ ਤੋਂ ਘੱਟ ਸੈਕਿੰਡ ਦੀ ਸੋ ਸੀ ਸਾਡਾ ਇਸ ਚ ਹੈਗਾ ਕਰੈਕਟ नेक्स्ट क्वेश्चन देखो which type of catalyst is used for the synthesis of urea formaldehyde resin urea formaldehyde resin है ਜਿਹੜਾ ਸਾਡੇ ਕੋਲ ਉਹ ਹੁੰਦਾ ਹੈ cross linked polymer urea formaldehyde resin है ਜਿਹੜਾ ਇੱਕ polymer ਹੁੰਦਾ ਹੈ cross linked polymer ओके तो इस दी ਜਿਹੜੀ
ਪ੍ਰੋਸੈਸ ਹੈ ਇਸ ਨੂੰ ਬਣਾਉਣ ਦੀ ਯੂਰੀਆ ਫਾਰਮੈਲਡੀਹਾਈਡ ਰੈਜ਼ਿਨ ਦੀ ਜਿਹੜੀ ਸਿੰਥੇਸਿਸ ਹੈ ਉਹਦੀ ਸਿੰਥੇਸਿਸ ਦੇ ਲਈ ਅਲਕੇਲਾਈਨ ਮੀਡੀਅਮ ਚਾਹੀਦਾ ਹੈ। ਅਲਕੇਲਾਈਨ ਮੀਡੀਅਮ ਦੇ ਵਿੱਚ ਇਹਦੀ ਫਾਰਮੇਸ਼ਨ ਹੁੰਦੀ ਹੈ ਯੂਰੀਆ ਫਾਰਮੈਲਡੀਹਾਈਡ ਰੈਜ਼ਿਨ ਦੀ। ਉਹ ਅਲਕੇਲਾਈਨ ਮਤਲਬ ਬੇਸਿਕ ਇਨਵਾਇਰਨਮੈਂਟ ਚਾਹੀਦਾ ਹੈ। ਤਾਂ ਤੁਸੀਂ ਦੇਖੋ ਇਸ ਦੇ ਵਿੱਚ ਉਹਨੇ ਚਾਰ ਆਪਸ਼ਨ ਦਿੱਤੇ, ਇੱਕ ਤਾਂ ਦਿੱਤਾ ਹੀ ਐਸਿਟਿਕ ਐਸਿਡ ਤੇ ਇੱਕ ਸਲਫਿਊਰਿਕ ਐਸਿਡ ਹੈ। ਤਾਂ ਐਸਿਡਿਕ ਇਨਵਾਇਰਨਮੈਂਟ ਤਾਂ ਚਾਹੀਦਾ ਨਹੀਂ, ਤਾਂ ਬੀ ਤੇ ਸੀ ਆਪਸ਼ਨ ਕੱਟ ਹੋ ਜਾਂਦੇ। ਸਟਰੋਂਗ ਰਿਡਿਊਸ, ਇਹ ਸਟਰੋਂਗ ਬੇਸਿਕ ਹੈ। ਸੋ ਓਵਰਆਲ ਜੋ ਰਿਐਕਸ਼ਨ ਹੁੰਦੀ ਹੈ ਸਾਡੇ ਕੋਲ ਉਹ ਹੁੰਦੀ ਹੈ ਅਮੋਨੀਕਲ ਸੋਲਿਊਸ਼ਨ ਦੇ ਵਿੱਚ। ਅਮੋਨੀਕਲ ਸੋਲਿਊਸ਼ਨ ਦੇ ਵਿੱਚ ਓਕੇ ਤਾਂ ਹਲਕੇ ਇਸ ਤਰ੍ਹਾਂ ਕੀ ਹੁੰਦਾ ਇੱਕ ਪਾਰਟਿਕੂਲਰ ਪੀਐਚ ਮੇਨਟੇਨ ਕੀਤੀ ਜਾਂਦੀ ਹੈ। ਅਮੋਨੀਕਲ ਸੋਲਿਊਸ਼ਨ ਲੈ ਕੇ ਉਸ ਦੇ ਵਿੱਚ ਯੂਰੀਆ ਤੇ ਫਾਰਮੈਲਡੀਹਾਈਡ ਦੇ ਵਿਚਕਾਰ ਰਿਐਕਸ਼ਨ ਹੁੰਦੀ ਹੈ ਤੇ ਸਾਡੇ ਕੋਲ ਫਾਈਨਲ ਸਾਡਾ ਕ੍ਰਾਸ ਲਿੰਕਡ ਪੋਲੀਮਰ ਬਣਦਾ ਹੈ। ਤਾਂ ਇਹਦਾ ਜੋ ਐਗਜ਼ੈਕਟ ਆਨਸਰ ਸੀ ਕਰੈਕਟ ਉਹ ਸੀ ਅਮੋਨੀਆ ਸੋਲਿਊਸ਼ਨ। ਦੇਖੋ if the third ਚ if the absolute temperature of gas is doubled and the pressure is reduced to 1/2 the volume of gas will be। ਤਾਂ ਇਸ ਦੇ ਵਿੱਚ ਦੇਖੋ ਜੇ ਆਈਡੀਅਲ ਗੈਸ ਇਕੁਏਸ਼ਨ ਹੀ ਲੈ ਸਕਦੇ ਹਾਂ ਜਿਹੜੀ ਕਦੇ ਕੋਲ ਹੁੰਦੀ ਹੈ PV is equal to RT। ਓਕੇ ਫॉर 1 ਮੋਲ ਕੰਸੀਡਰ ਕਰ ਲਓ PV ਕਦੇ ਕੋਲ ਆਇਆ RT ਤੇ। ਓਕੇ ਸੋ ਇਹਦੇ ਵਿੱਚ ਤੁਸੀਂ ਦੇਖੋ ਸਪੋਜ਼ ਕਰੋ ਇਹ ਪ੍ਰੈਸ਼ਰ P1 ਹੈ, ਵੋਲਿਊਮ V1 ਹੈ, ਇਹ P1 ਹੈ, R ਕਾਂਸਟੈਂਟ T ਟੈਂਪਰੇਚਰ ਹੈ। ਓਕੇ ਸੋ ਉਹਨੇ ਕੀ ਕੀਤਾ ਕਹਿੰਦਾ ਇਫ ਐਬਸੋਲਿਊਟ ਟੈਂਪਰੇਚਰ ਆਫ ਗੈਸ ਇਜ਼ ਡਬਲਡ, ਤਾਂ ਜੇ ਟੈਂਪਰੇਚਰ ਡਬਲ ਕਰਤਾ ਮਤਲਬ 2T1 ਹੋ ਗਿਆ। ਤਾਂ ਤੁਸੀਂ ਇੱਥੇ ਫਿਲ ਕਰ ਦਿਓ 2T1। ਓਕੇ ਪ੍ਰੈਸ਼ਰ ਇਜ਼ ਰਿਡਿਊਸਡ ਟੂ 1/2, ਤਾਂ ਪ੍ਰੈਸ਼ਰ ਕੀ ਹੋ ਗਿਆ P1 ਦਾ ਹਾਫ ਹੋ ਜਾਏਗਾ। ਤਾਂ ਵੋਲਿਊਮ ਦੱਸੋ ਕੀ ਹੋਏਗਾ, ਤਾਂ ਵੋਲਿਊਮ ਜੋ ਨਵਾਂ ਆਏਗਾ ਉਹਨੂੰ ਆਪਾਂ V2 ਕੰਸੀਡਰ ਕਰ ਲਈਏ। ਓਕੇ ਇਹ ਆਪਾਂ ਚੈੱਕ ਕਰਨਾ ਹੈ ਵੋਲਿਊਮ ਕਿੰਨਾ ਆਏਗਾ, ਤਾਂ ਉਹ ਕੀ ਹੋਏਗਾ ਦੇਖੋ ਇਸ ਦੇ ਵਿੱਚ ਇਹ ਵਾਲੀ ਇਕੁਏਸ਼ਨ ਫਸਟ ਸੀ ਇਨੀਸ਼ੀਅਲ, ਇਹ ਵਾਲੀ ਉਹ ਇਕੁਏਸ਼ਨ ਹੈ ਜਿਹਦੇ ਵਿੱਚ ਅਸੀਂ ਇਹਨਾਂ ਦੇ ਅਕੋਰਡਿੰਗ ਕੰਡੀਸ਼ਨ ਫਿਟ ਕੀਤੀ ਹੈ ਜਿਹਦੇ ਚ ਉਹਨੇ ਟੈਂਪਰੇਚਰ ਡਬਲ ਕਰਵਾਤਾ ਪ੍ਰੈਸ਼ਰ ਹਾਫ ਕਰਵਾਤਾ। ਹੁਣ ਇਸ ਦੇ ਵਿੱਚ ਦੇਖੋ ਇਸ ਚੋਂ R ਦੀ ਵੈਲਿਊ ਕੱਢੋ ਫਸਟ ਇਕੁਏਸ਼ਨ ਦੇ ਵਿੱਚੋਂ ਕੀ ਆਏਗੀ R ਦੀ ਵੈਲਿਊ P1 V1 ਓਵਰ T1। ਓਕੇ ਇਸ ਦੇ ਵਿੱਚੋਂ ਕੱਢੋ R ਦੀ ਵੈਲਿਊ ਉਹ ਕੀ ਆਂਦੀ ਹੈ 2T1 ਸੌਰੀ R ਦੀ ਵੈਲਿਊ ਕੀ ਆਂਦੀ ਹੈ P1 V2 ਦੇਖੋ ਇਹਦੇ ਚ ਕੀ ਹੈ P1 V2 over 2 ਇੱਕ 2 ਪਹਿਲਾਂ ਹੀ ਪਿਆ ਸੀ ਇੱਕ ਇਹ ਵਾਲਾ ਤਾਂ 2 multiply 2 into T1। ਓਕੇ ਸੋ ਇਹ ਆ ਜਾਂਦਾ ਇੱਥੋਂ ਸਾਡੇ ਕੋਲ P1 V2 over 4T1। ਸੋ ਇੱਕ ਸਾਡੇ ਕੋਲ R ਦੀ ਵੈਲਿਊ ਇਹ ਆਈ ਇਨੀਸ਼ੀਅਲ ਜੋ ਇਕੁਏਸ਼ਨ ਸੀ, ਇੱਕ R ਦੀ ਵੈਲਿਊ ਆ ਜਾਂਦੀ ਇਹ ਆਫਟਰ ਜੋ ਅਸੀਂ ਕੰਡੀਸ਼ਨ ਪੁੱਟ ਕਰਦੇ ਉਦੋਂ। ਤਾਂ ਇਹਨਾਂ ਦੋਨੋਂ ਇਕੁਏਸ਼ਨਸ ਨੂੰ ਕੰਪੇਅਰ ਕਰੋ ਲੈਫਟ ਹੈਂਡ ਸਾਈਡ ਇਕੁਅਲ ਹੈ ਤਾਂ ਰਾਈਟ ਹੈਂਡ ਸਾਈਡ ਵੀ ਕੀ ਹੋ ਜਾਏਗਾ ਦੋਨਾਂ ਦਾ ਇਕੁਅਲ। जो कैंसल आउट होंगे वो कैंसल कर दो T1 कैंसल हो जाएगा P1 ਤੇ P1 ਵੀ ਕੈਨਸਲ ਹੋ ਗਿਆ। ਤਾਂ ਦੇਖੋ ਇਸ ਦੇ ਵਿੱਚ ਜੋ ਨਿਊ ਵੋਲਿਊਮ ਆਏਗੀ ਕੰਡੀਸ਼ਨਸ ਇਹ ਵਾਲੇ ਕੰਡੀਸ਼ਨਸ ਫਿਲ ਕਰਨ ਤੋਂ ਬਾਅਦ ਜਿਹਨੂੰ ਆਪਾਂ V2 ਕੰਸੀਡਰ ਕੀਤਾ ਸੀਗਾ ਉਹ ਕਿਹਦੇ ਇਕੁਅਲ ਆਏਗੀ 4V1 ਦੇ। ਮਤਲਬ ਜੋ ਪਹਿਲੀ ਜੋ ਵੋਲਿਊਮ ਹੈ ਸਾਡੀ ਉਹਦਾ 4 ਟਾਈਮਸ ਹੋ ਜਾਏਗੀ। ਸੋ ਵਿਲ ਬੀ ਇਨਕਰੀਜ਼ਡ ਬਾਈ 4 ਟਾਈਮਸ। ਸੋ ਇਹਨਾਂ ਦੇ ਵਿੱਚੋਂ ਸਾਡਾ ਕਰੈਕਟ ਆਨਸਰ ਸੀ ਥਰਡ ਵਨ। ਕਲੀਅਰ। Next देखो the find the possible value of L and M। ऑर्बिटल एंड मैग्नेटिक क्वांटम नंबर है L ਕਿਹੜਾ ਹੈ ਸਾਡੇ ਕੋਲ ऑर्बिटल क्वांटम नंबर, M है मैग्नेटिक क्वांटम नंबर। ओके ਇਹਨਾਂ ਦੋਨਾਂ ਦੀ ਵੈਲਿਊਜ਼ ਕੱਢਣੀਆਂ ਸੀ ਫॉर 3p ऑर्बिटल। ਦੇਖੋ n ਦੀ ਵੈਲਿਊ ਤਾਂ 3 ਹੈ। ਓਕੇ s ऑर्बिटल ਦੇ ਵਾਸਤੇ l ਦੀ ਵੈਲਿਊਜ਼ ਆਪਾਂ l ਦੀਆਂ ਵੈਲਿਊਜ਼ ਦੇਖ ਰਹੇ ਹਾਂ ਤੇ s ऑर्बिटल ਲਈ ਹੁੰਦੀ ਹੈ 0, p ऑर्बिटल ਲਈ 1, d ऑर्बिटल ਲਈ 2। ਓਕੇ ਤਾਂ p ऑर्बिटल ਲਈ l ਦੀ ਵੈਲਿਊ ਕੀ ਆਂਦੀ ਹੈ 1। ਹੁਣ m ऑर्बिटल देखना है ਤਾਂ p ऑर्बिटल ਤੁਹਾਨੂੰ ਪਤਾ ਹੈ ਕਿ ਕੀ ਹੁੰਦੇ ਇਹਦੇ px pz ਤੇ py ऑर्बिटल बनाओ की है shells px py ऑर्बिटल pz। ओके
ਤਾਂ ਇਸ ਦੇ ਕੇਸ ਦੇ ਵਿੱਚ ਜੋ px ਹੁੰਦਾ ਹੈ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ, ਉਹਦੇ ਲਈ m ਦੀ ਵੈਲਿਊ ਹੁੰਦੀ ਹੈ -1 ਸੌਰੀ +1, ਪੀ ਵਾਈ ਲਈ ਹੁੰਦੀ ਹੈ -1 ਤੇ ਪੀ ਜ਼ੈਡ ਵਾਸਤੇ ਹੁੰਦੀ ਹੈ m ਦੀ ਵੈਲਿਊ 0। ਤਾਂ ਸਾਡੇ ਕੋਲ ਉਹਨੇ ਕੁਛ ਇਹ ਨਹੀਂ ਪੁੱਛਿਆ ਕਿ 3px ਦੀ ਦੱਸੋ ਜਾਂ 3py ਦੀ ਦੱਸੋ। ਜੇ ਉਹ px ਲਈ ਦਿੰਦਾ ਤਾਂ ਅਸੀਂ ਉਸ ਦੇ ਅਕੋਰਡਿੰਗ ਆਨਸਰ ਦਿੰਦੇ। ਉਹਨੇ ਸਾਨੂੰ ਓਵਰਆਲ 3p ਦਾ ਪੁੱਛਿਆ ਹੈ, ਤਾਂ ਸਾਨੂੰ p ਦੇ ਵਿੱਚ ਤਿੰਨੋਂ ਆਰਬਿਟਲ px py pz ਤਿੰਨੋਂ ਕੰਸੀਡਰ ਕਰਕੇ ਵੈਲਿਊ ਦੱਸਣੀ ਪਏਗੀ। ਤਾਂ ਸਾਡੇ ਕੋਲ m ਦੀਆਂ ਟੋਟਲ ਤਿੰਨ ਵੈਲਿਊਜ਼ ਆਣਗੀਆਂ 1 -1 ਐਂਡ 0 ਤੇ l ਦੀ ਵੈਲਿਊ ਰਹੇਗੀ p ਦੇ ਕੋਰਸਪੋਂਡਿੰਗ 1। ਸਾਡੇ ਕੋਲ ਦੇਖੋ ਆ 2 ਤਾਂ ਆ ਹੀ ਨਹੀਂ ਸਕਦਾ ਕਿਉਂਕਿ ਸਾਡੇ ਕੋਲ ਹੈ ਹੀ ਤਿੰਨ ਹੁੰਦੇ ਨੇ ਆਰਬਿਟਲ p ਦੇ। ਤਾਂ ਇਹ ਵਾਲਾ ਤਾਂ ਇਨਕਰੈਕਟ ਆਨਸਰ ਹੈ। ਓਕੇ, ਤਾਂ ਇਹਨਾਂ ਦੇ ਵਿੱਚੋਂ ਦੇਖੋ l ਦੀ ਵੈਲਿਊ 1 ਹੁੰਦੀ p ਲਈ, 2 ਤਾਂ d ਦੇ ਵਾਸਤੇ ਹੁੰਦੀ ਆ, ਇਹ ਆਪਸ਼ਨ ਵੀ ਕੈਨਸਲ ਹੋ ਗਿਆ। ਇਹਨਾਂ ਦੋਨਾਂ 'ਚ l ਦੀ ਵੈਲਿਊ ਤਾਂ 1 ਦਿੱਤੀ ਬਟ ਇਹਦੇ 'ਚ m ਦੀਆਂ ਵੈਲਿਊਜ਼ 2 ਦਿੱਤੀਆਂ ਨੇ। ਇਹਨੇ ਆਪਾਂ ਇਹ ਹੈਗੀ ਆ p y ਦੇ ਲਈ, ਇਹ p x ਦੇ ਲਈ, ਬਟ ਸਾਨੂੰ ਤਿੰਨੋਂ ਦੱਸਣੀਆਂ ਪੈਣੀਆਂ ਸੀ, ਸੋ ਤਿੰਨ ਵੈਲਿਊਜ਼ ਇਹਦੇ 'ਚ ਹੀ ਦਿੱਤੀਆਂ ਹੋਈਆਂ, ਸੋ ਕਰੈਕਟ ਆਨਸਰ ਹੈ ਸਾਡਾ d। Next question देखो 15 ml of gaseous hydrocarbon required 45 ml of oxygen for complete combustion. 30 ml CO2 formed। ਫਾਰਮੂਲਾ ਦੱਸਣਾ ਹੈ ਕਿ ਉਹ ਕਿਹੜਾ ਹਾਈਡਰੋਕਾਰਬਨ ਹੋ ਸਕਦਾ ਹੈ। ਓਕੇ, ਤਾਂ ਤੁਸੀਂ ਦੇਖੋ ਇਹਦੇ ਚ ਇਹਨੇ ਚਾਰ ਆਪਸ਼ਨਸ ਦਿੱਤੇ ਹੋਏ ਸੀਗੇ। 15 ml ਪਹਿਲਾਂ ਦੇਖੋਗੇ ਕੋਈ ਵੀ ਇੱਥੇ ਹਾਈਡਰੋਕਾਰਬਨ ਹੈ। ਓਕੇ, ਕੋਈ ਵੀ ਹਾਈਡਰੋਕਾਰਬਨ ਹੈ, ਉਹਨੇ ਆਕਸੀਜਨ ਨਾਲ ਰਿਐਕਟ ਕੀਤਾ ਤਾਂ ਕਾਰਬਨ ਡਾਈਆਕਸਾਈਡ ਕੰਬਸ਼ਨ ਤੋਂ ਬਾਅਦ ਕਾਰਬਨ ਡਾਈਆਕਸਾਈਡ ਬਣਦੀ ਹੈ ਸਾਡੇ ਕੋਲ। ਇਹ ਹਾਈਡਰੋਕਾਰਬਨ ਲੈਂਦਾ ਹੈ 15 ml, ਆਕਸੀਜਨ ਲੈਂਦਾ ਹੈ 45 ml, ਜੋ ਕੰਬਸ਼ਨ ਤੋਂ ਬਾਅਦ CO2 ਪ੍ਰੋਡਿਊਸ ਹੁੰਦੀ ਹੈ, ਉਹ ਪ੍ਰੋਡਿਊਸ ਹੁੰਦੀ ਹੈ ਸਾਡੇ ਕੋਲ 30 ml। ਰਾਈਟ, ਦੇਖੋ ਆਸਾਨੀ ਨਾਲ ਜਸਟ ਉਹਨੇ ਹਾਈਡਰੋਕਾਰਬਨ ਦਿੱਤੇ ਸੀ ਚਾਰ, ਤਾਂ ਉਹਨਾਂ ਦਾ ਮੋਲੀਕੂਲਰ ਫਾਰਮੂਲਾ ਦਿੱਤਾ ਸੀ ਲਾਈਕ CnHn ਸਮਥਿੰਗ, ਉਹ ਤੁਸੀਂ ਦੇਖਣਾ ਹੈ ਉਹਨਾਂ ਚਾਰਾਂ ਦੇ ਵਿੱਚੋਂ। ਤਾਂ ਤੁਸੀਂ ਵੈਸੇ ਹੀ ਦੇਖ ਸਕਦੇ ਹੋ, ਦੇਖੋ ਕੀ ਹੈ, ਇਹਨਾਂ ਤਿੰਨਾਂ ਦੀ ਰੇਸ਼ੋ ਲੈ ਲਓ। ਓਕੇ, ਇਹਨਾਂ ਤਿੰਨਾਂ ਨੂੰ ਕਾਮਨ ਜੇ ਤੁਸੀਂ ਇਹਨੂੰ 15 ਨਾਲ ਡਿਵਾਈਡ ਕਰੋ, ਇਹ ਕੀ ਹੈ 1। ਇਹਨਾਂ ਤਿੰਨਾਂ ਦੀ ਰੇਸ਼ੋ ਕੀ ਆਏਗੀ, ਹਾਈਡਰੋਕਾਰਬਨ, ਆਕਸੀਜਨ ਤੇ CO2, ਤਿੰਨਾਂ ਦੀ ਰੇਸ਼ੋ ਕੀ ਆਏਗੀ 15 45 30। ਤਿੰਨਾਂ ਨੂੰ 15 ਨਾਲ ਡਿਵਾਈਡ ਕਰਤਾ ਕੀ ਆਇਆ 1:3:2। ਓਕੇ, ਇਟ ਮੀਨ ਇਹ 1:3:2 ਰੇਸ਼ੋ ਦੇ ਵਿੱਚ ਹੋਏਗਾ। 1:3 ਰੇਸ਼ੋ ਦੇ ਵਿੱਚ ਦੋਨੋਂ ਰਿਐਕਟੈਂਟਸ ਲਏ ਗਏ ਨੇ। 2 ਉਸ ਤੋਂ ਬਾਅਦ ਇਹਨਾਂ ਦੀ ਰੇਸ਼ੋ ਦੇ ਅਕੋਰਡਿੰਗ 30 ml ਸਾਡੇ ਕੋਲ ਬਣਦਾ ਹੈ। ਠੀਕ ਹੈ, ਤਾਂ ਇਸ ਦੇ ਵਿੱਚ ਤੁਸੀਂ ਦੇਖੋਗੇ ਕਿ ਜੋ ਹਾਈਡਰੋਕਾਰਬਨ ਹੈ ਸਾਡਾ, ਜੇ ਇਹ 3 ਆਕਸੀਜਨ 3 ਆ ਰਿਹਾ ਹੈ ਨਾ, ਓਕੇ, ਤਾਂ ਇਹਨੂੰ ਰੇਸ਼ੋ ਦੇ ਅਕੋਰਡਿੰਗ ਲਓ। ਇੱਥੇ 1 ਹੋ ਸਕਦਾ ਹੈ, ਇੱਥੇ 3 ਹੋ ਸਕਦਾ ਹੈ, ਇੱਥੇ ਜੋ ਬਣੇਗਾ ਉਹਦੇ ਅੱਗੇ 2 ਆਏਗਾ। ਠੀਕ ਹੈ, ਇਥੋਂ ਅਸੀਂ ਡਾਇਰੈਕਟ ਮੋਲ ਲੈ ਲਏ ml ਦੇ ਅਕੋਰਡਿੰਗ। ਤਾਂ 1 ਮੋਲ ਜਾਂਦਾ ਹੈ ਹਾਈਡਰੋਜਨ, ਇਹ ਕੀ ਹੈ ਸਾਡੇ ਕੋਲ ਮੋਲ, ਕਿੰਨੇ ਮੋਲ ਰਿਐਕਟ ਕਰਦਾ ਹੈ। ਓਕੇ, ਇਹ ਤਾਂ ml ਸੀ ਨਾ, ਉਹਨਾਂ ਦੀ ਵੋਲਿਊਮ ਦਿੱਤੀ ਹੋਈ ਸੀ, ਤਾਂ ਮੋਲ ਦੇ ਅਕੋਰਡਿੰਗ ਅਸੀਂ ਇਥੋਂ ਸਿੱਧਾ ਕੈਲਕੂਲੇਟ ਕਰ ਲਿਆ ਕਿ 1 ਮੋਲ ਹਾਈਡਰੋਕਾਰਬਨ ਦਾ 3 ਮੋਲ ਆਕਸੀਜਨ ਦੇ ਮਿਲ ਕੇ ਕੰਬਸ਼ਨ ਤੋਂ ਬਾਅਦ 2 ਮੋਲ CO2 ਪ੍ਰੋਡਿਊਸ ਕਰਦੇ ਨੇ। ਓਕੇ, ਸੋ ਹੁਣ ਅਸੀਂ ਰਿਐਕਸ਼ਨ, ਓਵਰਆਲ ਰਿਐਕਸ਼ਨ ਨੂੰ ਬੈਲੈਂਸ ਕਰਕੇ ਦੇਖਣਾ ਸੀਗਾ ਕੀ ਹੁੰਦਾ ਹੈ। ਤਾਂ ਜੇ ਦੇਖੋਗੇ ਤੁਸੀਂ 3 ਆਕਸੀਜਨ ਲਏ, 2 ਟਾਈਮ ਕਾਰਬਨ ਡਾਈਆਕਸਾਈਡ, ਬਟ ਇੱਥੇ ਦੇਖੋ ਸਾਡੇ ਕੋਲ 2 2 4, ਤਾਂ ਅਗਰ ਅਸੀਂ ਰਿਐਕਸ਼ਨ ਨੂੰ ਬੈਲੈਂਸ ਕਰਕੇ ਦੇਖਦੇ ਹਾਂ, ਇੱਥੇ ਸਾਡਾ ਕੋਈ ਵੀ ਹਾਈਡਰੋਕਾਰਬਨ ਹੈ, ਓਕੇ, ਜਿਹੜਾ ਕਾਰਬਨ ਤੇ ਹਾਈਡਰੋਜਨ ਤੋਂ ਮਿਲ ਕੇ ਬਣਦਾ ਹੈ, ਤਾਂ 4 ਆਕਸੀਜਨ ਆ, ਬਟ ਇੱਥੇ ਦੇਖੋਗੇ ਓਵਰਆਲ 6 ਆਕਸੀਜਨ ਐਟਮਸ ਨੇ, ਤਾਂ ਇਟ ਮੀਨ 2 ਆਕਸੀਜਨ ਘੱਟ ਨੇ, ਤਾਂ ਕੁਝ ਬਾਈ ਪ੍ਰੋਡਕਟ ਵੀ ਜਾਏਗਾ। ਹੁਣ ਸਾਡੇ ਕੋਲ ਇੱਥੇ 2 ਹੀ ਕਾਰਬਨ ਨੇ, ਆਬਵੀਅਸ ਜੇ ਕੰਬਸ਼ਨ ਹੋਈ ਹੈ ਤਾਂ ਵਾਟਰ ਨਿਕਲੇਗਾ ਸਾਡੇ ਕੋਲ ਬਾਈ ਪ੍ਰੋਡਕਟ, ਤਾਂ ਵਾਟਰ ਇਹ ਵਾਲਾ ਹੁੰਦਾ ਹੈ। ਤਾਂ ਦੇਖੋ 2 ਕਾਰਬਨ ਨੇ, ਇਟ ਮੀਨ ਇੱਥੇ C2 ਆਏਗਾ। H ਕਿੰਨੇ ਹੋਣਗੇ, 2 2 4, ਤਾਂ ਟੋਟਲ ਹਾਈਡਰੋਜਨ ਐਟਮ ਕਿੰਨੇ ਆ C2H4। ਤਾਂ ਇਹਨੂੰ ਤੁਸੀਂ ਸਿੰਪਲੀ ਬੈਲੈਂਸ ਕਰ ਸਕਦੇ ਹੋ, ਬੈਲੈਂਸ ਕਰਕੇ ਤੁਹਾਡੇ ਕੋਲ ਐਗਜ਼ੈਕਟ ਆ ਜਾਏਗਾ ਮੋਲੀਕੂਲਰ ਫਾਰਮੂਲਾ। ਤਾਂ ਜਿਹੜੇ ਹਾਈਡਰੋਕਾਰਬਨ 4 ਦਿੱਤੇ ਸੀ, ਉਹਨਾਂ ਚਾਰਾਂ ਵਿੱਚੋਂ ਐਗਜ਼ੈਕਟ ਆਨਸਰ ਸੀਗਾ C2H4। ਓਕੇ, ਨੈਕਸਟ ਕੁਐਸਚਨ ਦੇਖੋ, ਇਹ ਦਿੱਤਾ ਇਹਨੇ ਇਥਾਈਲ ਐਸੀਟੋਐਸੀਟੇਟ ਦਾ ਫਾਰਮੂਲਾ। ਉਹਦੇ ਚ ਉਹਨੇ ਦੱਸਿਆ ਕਿ ਇਹਦੀ ਇਨੋਲ ਫਾਰਮ ਇਜ਼ ਮੋਰ ਸਟੇਬਲ ਹੈ, ਬਟ ਰੀਜ਼ਨ ਦੱਸਣਾ ਹੈ ਕਿਉਂ।
ਤਾਂ ਦੇਖੋ ਇੱਕ ਕੀਟੋ ਫਾਰਮ ਹੁੰਦੀ ਹੈ, ਇੱਕ ਇਨੋਲ ਫਾਰਮ ਹੁੰਦੀ ਹੈ। ਇਹ ਉਹਨੇ ਸਾਨੂੰ ਕਿਹੜੀ ਫਾਰਮ ਦਿੱਤੀ ਹੋਈ ਹੈ? ਕੀਟੋ ਫਾਰਮ, ਕੀਟੋਨ ਦੀ ਫਾਰਮ। ਇਹਦੀ ਸਟਰਕਚਰ ਬਣਾਓ, C ਡਬਲ ਬੌਂਡ O, ਇੱਥੇ ਸਾਡੇ ਕੋਲ ਕੀ ਹੈ CH2, ਇਹਨੂੰ ਮੈਂ ਇਸ ਤਰ੍ਹਾਂ ਲਿਖ ਲੈਣੀ ਆ C ਡਬਲ ਬੌਂਡ O CH3, ਰਾਈਟ। ਇਹ ਕੀਟੋ ਫਾਰਮ ਹੈ। ਜੇ ਇਨੋਲ ਫਾਰਮ ਲੈਣੀ ਹੈ ਤੇ ਇਹਦੇ ਵਿੱਚ ਕੀ ਹੋਏਗਾ? ਟੋਟੋਮੈਰਿਜ਼ਮ। ਟੋਟੋਮੈਰਿਜ਼ਮ ਦੇ ਵਿੱਚ ਹੀ ਇਨੋਲ ਫਾਰਮ ਹੁੰਦੀ ਆ। ਟੋਟੋਮੈਰਿਜ਼ਮ ਚ ਬੱਚੇ ਕੀ ਹੁੰਦਾ ਹੈ? ਇਹਦੀ ਆਹ ਵਾਲੀ ਜਿਹੜੀ H ਆ, ਇਹ ਇਲੈਕਟ੍ਰੋਨ ਇੱਥੇ ਟ੍ਰਾਂਸਫਰ ਹੋ ਜਾਂਦੇ ਆ ਤੇ H ਟ੍ਰਾਂਸਫਰ ਹੋ ਜਾਂਦੀ, ਇੱਥੇ O ਨੈਗੇਟਿਵ ਬਣ ਜਾਏਗਾ, ਇੱਥੋਂ H ਪੋਜ਼ਿਟਿਵ ਰਿਲੀਜ਼ ਹੁੰਦੀ ਹੈ ਤਾਂ ਇਹਨੂੰ ਮਿਲਦੀ ਆ, ਠੀਕ ਹੈ। ਤਾਂ CH3 ਇਹ ਕੀ ਬਣ ਜਾਏਗਾ ਸਾਡੇ ਕੋਲ? COH, ਇੱਥੇ ਆ ਜਾਏਗਾ ਡਬਲ ਬੌਂਡ CH, C ਡਬਲ ਬੌਂਡ O, ਇੱਥੇ OCH3। ਓਕੇ, ਸੋ ਇਸ ਦੇ ਵਿੱਚ ਦੇਖੋ, ਸੌਰੀ ਇਹ ਐਸੀਟੋਐਸੀਟੇਟ ਹੈ। ਓਕੇ, ਸੋ ਇਹਦੇ ਵਿੱਚ ਦੇਖੋ ਕੀ ਹੈ, ਉਹਨੇ ਪੁੱਛਿਆ ਹੈ ਕਿ ਇਨੋਲ ਫਾਰਮ ਜ਼ਿਆਦਾ ਸਟੇਬਲ ਹੈ। ਰੈਜ਼ੋ ਇਹਨੇ ਅਲੱਗ-ਅਲੱਗ ਆਪਣੇ ਨੂੰ ਆਪਸ਼ਨ ਦਿੱਤੇ ਆ, ਡਾਈਪੋਲ ਡਾਈਪੋਲ ਇੰਟਰੈਕਸ਼ਨ ਇਹ ਨਹੀਂ ਇਹਦੇ ਵਿੱਚ ਹੋ ਸਕਦੀ। ਡੀਲੋਕਲਾਈਜੇਸ਼ਨ ਉਹ ਤਾਂ ਵੈਸੇ ਵੀ ਮਤਲਬ ਪੋਸੀਬਲ ਨਹੀਂ ਹੈ, ਇਹਦੇ ਵਿੱਚ ਪੋਸੀਬਲ ਹੈ, ਚਲੋ ਉਹ ਤਾਂ ਰੈਜ਼ੋਨੈਂਸ ਹੋ ਹੀ ਰਹੀ ਹੈ, ਬਟ ਟੋਟੋਮੈਰਿਜ਼ਮ ਹੋ ਰਹੀ ਹੈ, ਇੱਕ ਇਹ ਵਾਲਾ H ਇਧਰੋਂ ਇੱਧਰ ਟ੍ਰਾਂਸਫਰ ਹੋ ਰਿਹਾ, ਠੀਕ ਹੈ, ਕੀਟੋ ਫਾਰਮ ਨੂੰ। ਇਹਦਾ ਮੇਨ ਆਨਸਰ ਹੈਗਾ ਹੈ ਸਾਡੇ ਕੋਲ ਹਾਈਡਰੋਜਨ ਬੌਂਡਿੰਗ। ਓਕੇ, ਰੀਜ਼ਨ ਹਮੇਸ਼ਾ ਇਨੋਲ ਫਾਰਮ ਜ਼ਿਆਦਾ ਸਟੇਬਲ ਹੋਏਗੀ, ਉਹਦਾ ਰੀਜ਼ਨ ਹੈਗਾ ਹੈ ਇੰਟਰਾਮੋਲੀक्यूलर ਹਾਈਡਰੋਜਨ ਬੌਂਡਿੰਗ। ਓਕੇ, ਰੀਜ਼ਨ ਕੀ ਜਿਹੜੀ ਇਹ ਵਾਲੀ ਹਾਈਡਰੋਜਨ ਹੈ ਨਾ, ਜੇ ਆਪਾਂ ਇਹਨੂੰ ਇਸ ਤਰ੍ਹਾਂ ਲਿਖ ਲੈਨੇ ਆ, ਜੇ ਮੈਂ ਇੰਜ ਲਿਖਣਾ, ਇਹ ਵਾਲੀ ਹਾਈਡਰੋਜਨ ਇਸ ਕਾਰਬੋਨਿਲ ਦੇ ਆਕਸੀਜਨ ਦੇ ਨਾਲ ਹਾਈਡਰੋਜਨ ਬੌਂਡਿੰਗ ਦਿੰਦੀ ਹੈ। ਓਕੇ, ਇਸ ਹਾਈਡਰੋਜਨ ਦੀ ਬੌਂਡਿੰਗ ਦੀ ਵਜ੍ਹਾ ਕਰਕੇ ਇਹ ਹਾਈਡਰੋਜਨ ਬਾਅਦ ਵਿੱਚ ਇੱਥੇ ਜਾਣਾ ਵਾਪਿਸ ਪਸੰਦ ਨਹੀਂ ਕਰਦੀ, ਵੈਸੇ ਹੀ ਇੱਥੋਂ ਇੱਥੇ ਵਾਪਿਸ ਟ੍ਰਾਂਸਫਰ ਹੋ ਸਕਦੀ ਹੈ। ਤਾਂ ਇਹ ਜੋ ਹੈ ਫਾਰਮ ਇਹ ਜ਼ਿਆਦਾ ਸਟੇਬਲ ਆ, ਕਿਉਂਕਿ ਇਹ ਇੱਥੇ ਬਾਈਂਡ ਹੋ ਜਾਂਦੀ ਹਾਈਡਰੋਜਨ ਬੌਂਡਿੰਗ ਦੀ ਵਜ੍ਹਾ ਕਰਕੇ। ਸੋ ਇਨੋਲ ਫਾਰਮ ਆ ਜਿਹੜੀ ਇਹ ਜ਼ਿਆਦਾ ਸਟੇਬਲ ਹੁੰਦੀ ਐਜ਼ ਕੰਪੇਅਰ ਟੂ ਕੀਟੋ ਫਾਰਮ। ਓਕੇ, ਤਾਂ ਇਹ ਜੇ ਜ਼ਿਆਦਾ ਕੀਟੋ ਇਨੋਲ ਫਾਰਮ ਦੇ ਵਿੱਚ ਰਹਿਣਾ ਪਸੰਦ ਕਰਦਾ ਹੈ, ਐਸੀਟੋਐਸੀਟੇਟ, ਓਕੇ, ਐਜ਼ ਕੰਪੇਅਰ ਟੂ ਕੀਟੋ ਫਾਰਮ। ਹੁਣ ਇੱਥੇ ਮੈਂ ਬੱਚਾ ਉਹ ਤੁਹਾਨੂੰ ਇਹ ਵੀ ਪੁੱਛ ਸਕਦੀ ਹਾਂ ਕਿ ਵਟ ਇਜ਼ ਇੰਟਰ, ਕਈ ਵਾਰੀ ਉਹ ਜੇ ਮੰਨ ਲਓ ਕਿ ਦੋ ਆਪਸ਼ਨ ਦੇ ਦਿੰਦਾ, ਇੰਟਰਮੋਲੀਕੂਲਰ ਐਂਡ ਇੰਟਰਾਮੋਲੀਕੂਲਰ ਹਾਈਡਰੋਜਨ ਬੌਂਡਿੰਗ, ਤਾਂ ਇਹ ਇੰਟਰਾਮੋਲੀਕੂਲਰ ਹਾਈਡਰੋਜਨ ਬੌਂਡਿੰਗ ਹੈ। ਹਾਈਡਰੋਜਨ ਬੌਂਡਿੰਗ ਟੂ ਟਾਈਪ ਦੀ ਹੁੰਦੀ ਹੈ, ਇੰਟਰ ਐਂਡ ਇੰਟਰਾ। ਇੰਟਰਾ ਹੁੰਦੀ ਹੈ ਵਿਦ ਇਨ ਅ ਮੋਲੀਕਿਊਲ, ਵਿਦ ਇਨ ਅ ਮੋਲੀਕਿਊਲ। ਮੋਲੀਕਿਊਲ ਆਪਦੇ ਅੰਦਰ ਹੀ ਹਾਈਡਰੋਜਨ ਬੌਂਡਿੰਗ ਕਰਦਾ, ਉਹਦੇ ਅੰਦਰ ਹੀ ਹਾਈਡਰੋਜਨ ਹੁੰਦੀ ਆ, ਉਹਦੇ ਅੰਦਰ ਹੀ ਕੋਈ ਸੈਕਿੰਡ ਜੋ ਪਿਆ ਹੁੰਦਾ ਹੈਟਰੋਐਟਮ ਲਾਈਕ ਆਕਸੀਜਨ, ਉਹਦੇ ਅੰਦਰ ਹੀ ਹਾਈਡਰੋਜਨ ਬੌਂਡਿੰਗ ਹੁੰਦੀ ਹੈ। ਬਟ ਜਦੋਂ ਕੋਈ ਦੋ ਮੋਲੀਕਿਊਲ ਲਾਈਕ A ਐਂਡ A, ਇਹਦੀ ਕੋਈ H ਤੇ ਇਹਦਾ ਕੋਈ ਵੀ ਹੈਟਰੋਐਟਮ ਲਾਈਕ ਨਾਈਟ੍ਰੋਜਨ ਆਕਸੀਜਨ, ਉਹਨਾਂ ਦੇ ਵਿਚਕਾਰ ਹਾਈਡਰੋਜਨ ਬੌਂਡਿੰਗ ਹੁੰਦੀ ਹੈ ਤੇ ਉਹ ਹੁੰਦੀ ਹੈ ਇੰਟਰਮੋਲੀਕੂਲਰ ਹਾਈਡਰੋਜਨ ਬੌਂਡਿੰਗ। ਸੋ ਸਾਡਾ ਇਹਨਾਂ ਚਾਰਾਂ ਚੋਂ ਕਰੈਕਟ ਆਨਸਰ ਸੀ B। ਨੈਕਸਟ ਕੁਐਸਚਨ ਦੇ ਵਿੱਚ ਉਹਨੇ ਪੁੱਛਿਆ ਹੈ ਕਿ ਕਿਹੜਾ ਸਾਡੇ ਕੋਲ ਬਲੀਚਿੰਗ ਐਕਸ਼ਨ ਵਾਸਤੇ ਯੂਜ਼ ਹੁੰਦਾ ਹੈ। ਚਾਰੋਂ ਨੇ ਹੈਲੋਜਨਸ ਦਿੱਤੇ ਹੋਏ ਸੀਗੇ। ਹੁਣ ਇਹਨਾਂ ਦੇ ਵਿੱਚੋਂ ਦੇਖੋ ਜਿਹੜਾ ਫਲੋਰੀਨ ਹੈ ਉਹ ਤਾਂ ਬਹੁਤ ਹੀ ਜ਼ਿਆਦਾ ਰਿਐਕਟਿਵ ਹੁੰਦਾ ਹੈ। ਫਲੋਰੀਨ ਤਾਂ ਹੈਲੋਜਨ ਹੈ ਹੀ ਬਹੁਤ ਜ਼ਿਆਦਾ ਰਿਐਕਟਿਵ ਹੈ। ਓਕੇ, ਇਹ ਤਾਂ ਡਿਸਟਰੋਏ ਕਰ ਦਿੰਦਾ ਹੈ, ਜਿਹੜੇ ਸਬਸਟੈਂਸ ਨੂੰ ਅਸੀਂ ਬਲੀਚ ਕਰਨਾ ਚਾਹੁੰਦੇ ਉਸ ਨੂੰ ਡਿਸਟਰੋਏ ਕਰ ਦੇਗਾ। ਓਕੇ, ਕਲੋਰੀਨ ਹੈ ਜਿਹੜਾ ਇਹ ਕੀ ਕਰ ਦਿੰਦਾ? ਡਿਸਟਰੋਏ the substance to be bleached। ਕਲੀਅਰ? ਜੇ ਅਸੀਂ ਹੁਣ ਆਪਣੇ ਕੋਲੇ ਗੱਲ ਕਰੀਏ ਬ੍ਰੋਮੀਨ ਦੀ, ਉਹ ਤਾਂ ਹੋ ਨਹੀਂ ਸਕਦਾ ਇਹਦੇ ਵਿੱਚ। ਆਇਓਡੀਨ ਹੈ ਜਿਹੜਾ ਉਹ ਤਾਂ ਬੈਕਟੀਰੀਆਜ਼ ਨੂੰ ਕਿਲ ਕਰਨ ਲਈ ਯੂਜ਼ ਕੀਤਾ ਜਾਂਦਾ ਹੈ, ਕਿਲ ਬੈਕਟੀਰੀਆਜ਼। ਬ੍ਰੋਮੀਨ ਤਾਂ ਬਹੁਤ ਹੀ ਡੇਂਜਰਸ ਹੈ, ਇਹ ਯੂਜ਼ ਨਹੀਂ ਹੋ ਸਕਦਾ ਬਲੀਚਿੰਗ ਐਕਸ਼ਨਸ ਦੇ ਵਿੱਚ ਕਦੇ ਵੀ। ਸੋ ਇੱਕ ਹੀ ਆਪਸ਼ਨ ਹੈ ਸਾਡੇ ਕੋਲ ਜੋ ਗੁੱਡ ਕਲੋਰੀਨ, ਜੋ ਗੁੱਡ ਬਲੀਚਿੰਗ ਏਜੰਟ ਹੈ। ਗੁੱਡ ਬਲੀਚਿੰਗ ਏਜੰਟ ਹੈ ਕਲੋਰੀਨ। ਸੋ ਇਹਦਾ B ਕਰੈਕਟ ਆਂਸਰ ਸੀ। ਨੈਕਸਟ ਦੇਖੋ, which electronic configuration has same CFSC, crystal field stabilization energy, ਮੈਗਨੀਟਿਊਡ ਦੱਸਣਾ ਉਹਦਾ ਫॉर ਹਾਈ ਸਪਿਨ ਕੰਪਲੈਕਸ। ਤਾਂ ਸਾਰੇ ਹਾਈ ਸਪਿਨ ਕੰਪਲੈਕਸ ਦਿੱਤੇ ਹੋਏ ਨੇ।
ਜਦੋਂ ਕੁਝ ਨਹੀਂ ਦੱਸਿਆ ਹੋਇਆ ਸਾਨੂੰ ਔਕਟਾ ਕਿ ਟੈਟਰਾ ਤਾਂ ਅਸੀਂ ਔਕਟਾਹੈਡਰਲ ਕੰਸੀਡਰ ਕਰਾਂਗੇ ਨਾ। ਤਾਂ ਬਸ ਇਹ ਦੇਖਣਾ ਸੀਗਾ ਸਾਰੇ ਇਲੈਕਟ੍ਰੋਨਿਕ ਕੰਫੀਗਰੇਸ਼ਨਸ ਦਾ ਕਿ ਇਹ ਦੋ ਪੇਅਰਸ ਦਾ CFSE ਸੇਮ ਆਂਦਾ ਹੈ ਕਿ ਨਹੀਂ ਆਂਦਾ। ਤਾਂ ਕ੍ਰਿਸਟਲ ਫੀਲਡ ਸਟੇਬਲਾਈਜੇਸ਼ਨ એનર્ਜੀ ਹੈ, ਜੇ ਅਸੀਂ ਔਕਟਾਹੈਡਰਲ ਕੰਪਲੈਕਸ ਦੇਖਦੇ ਹਾਂ ਉਹਨਾਂ ਦੇ ਵਿੱਚ ਸਪਲਿਟਿੰਗ ਹੁੰਦੀ ਹੈ ਇਸ ਤਰ੍ਹਾਂ। ਓਕੇ, ਨੀਚੇ T2g ਆਰਬਿਟਲ ਹੁੰਦਾ ਹੈ, ਉੱਪਰ EG, ਰਾਈਟ। ਇਹ ਬੈਰੀ ਸੈਂਟਰ ਰੂਲ ਲੱਗਦਾ ਹੁੰਦਾ ਹੈ। ਕ੍ਰਿਸਟਲ ਫੀਲਡ ਸਟੇਬਲਾਈਜੇਸ਼ਨ એનર્ਜੀ ਹੁੰਦੀ ਹੈ ਜਿਹੜੀ ਉਹ ਲੋਅਰ ਜਿਹੜੇ ਆਰਬਿਟਲਸ ਨੇ ਉਹਨਾਂ ਵਾਸਤੇ ਯੂਜ਼ ਹੁੰਦੀ -0.4, ਉੱਪਰ ਵਾਲੇ ਵਾਸਤੇ ਕੰਟਰੀਬਿਊਟ ਕਰਦੀ ਹੈ +0.6, ਟੋਟਲ ਹੁੰਦੀ ਹੈ ਸਾਡੇ ਕੋਲ 10। ਓਕੇ, 10 DQ। ਇਸ ਵਿੱਚ ਦੇਖੋ ਜਸਟ ਆਪਾਂ ਬਸ ਵੈਲਿਊਜ਼ ਫਿਲਿੰਗ ਕਰਨੀ ਸੀ, ਫਿਲਿੰਗ ਦੇ ਨਾਲ ਆਨਸਰਸ ਕਰਨੇ ਸੀ। ਅਸੀਂ ਪਹਿਲਾ ਪੇਅਰ ਚੱਕਦੇ ਹਾਂ A ਆਪਸ਼ਨ ਵਾਲਾ, ਜਿਹਦੇ ਚ ਹੈਗਾ D1 ਤੇ D5। ਓਕੇ, ਇੱਕ ਵਾਰੀ D1 ਫਿਲ ਕਰਕੇ ਦੇਖੋ, ਇਹਦੇ ਵਿੱਚ ਇੱਥੇ D5 ਫਿਲ ਕਰਕੇ ਦੇਖ ਲੈਂਦੇ ਆ। ਇੱਥੇ ਇੱਕ ਇਲੈਕਟ੍ਰੋਨ ਆਇਆ, ਜੋ ਨੀਚੇ ਵਾਲੇ ਨੇ ਆਰਬਿਟਲਸ ਉਹਨਾਂ ਲਈ ਕਿੰਨੀ ਕੰਟਰੀਬਿਊਸ਼ਨ ਹੁੰਦੀ -0.4, ਤੇ -0.4 ਨੂੰ 1 ਨਾਲ ਮਲਟੀਪਲਾਈ ਕਰੋਗੇ ਤੇ -0.4 ਆਇਆ। ਇਸ ਦੇ ਵਿੱਚ ਆਪਣੇ ਕੋਲ ਕਿੰਨੇ ਇਲੈਕਟ੍ਰੋਨਸ ਨੇ? 5। 5 ਫਿਲ ਕਰੋ, ਕਿਉਂਕਿ ਉਹਨੇ ਕਿਹੜਾ ਕੰਪਲੈਕਸ ਕਿਹਾ ਸਾਨੂੰ? ਹਾਈ ਸਪਿਨ ਕੰਪਲੈਕਸ। ਓਕੇ, ਤਾਂ 5 ਫਿਲ ਕਰੋ। ਥੱਲੇ ਵਾਲੇ ਜੋ ਤਿੰਨ ਨੇ, ਇਹ ਵਾਲੇ ਇਲੈਕਟ੍ਰੋਨ, ਇਹ 3 ਆਏਗਾ, ਤਿੰਨ ਇਲੈਕਟ੍ਰੋਨਸ ਲਈ -0.4। ਉੱਪਰ ਵਾਲਿਆਂ ਵਾਸਤੇ ਅਸੀਂ ਯੂਜ਼ ਕਰਦੇ ਆ 0.6। ਕਿੰਨੇ ਇਲੈਕਟ੍ਰੋਨਸ ਫਿਲ ਕੀਤੇ ਹੋਏ ਆ? 2। ਇਹ ਕਿੰਨਾ ਆਇਆ? ਸੋਲਵ ਕਰੋ ਇਹਨੂੰ। ਓਕੇ, ਇਹ ਆ ਗਿਆ 0। ਤਾਂ ਇਹ ਵੈਲਿਊ ਸੇਮ ਨਹੀਂ ਗਿਆ ਦੋਨੋਂ, ਤਾਂ ਸਾਡਾ A ਆਨਸਰ ਤਾਂ ਹੈ ਨਹੀਂ, ਹੋ ਨਹੀਂ ਸਕਦਾ। ਓਕੇ, ਹੁਣ ਅਸੀਂ ਅਗਲਾ ਪੇਅਰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲ ਕਰਕੇ ਦੇਖੋ ਅਗਲੇ ਆਪਸ਼ਨ ਦੇ ਵਿੱਚ D1 ਤੇ D7, ਇੱਥੇ ਸਾਨੂੰ ਦਿੱਤਾ ਹੋਇਆ D7। ਤਾਂ D1 ਵਾਸਤੇ ਤਾਂ ਅਸੀਂ ਹੁਣੇ ਕੈਲਕੂਲੇਟ ਕਰਕੇ ਦੇਖਿਆ ਹੈ, -0.4 ਹੈ D1 ਦਾ। ਓਕੇ, D7 ਦਾ ਕੈਲਕੂਲੇਟ ਕਰਕੇ ਦੇਖਦੇ ਹਾਂ। ਤਾਂ ਨੀਚੇ 5 ਇਲੈਕਟ੍ਰੋਨਸ ਨੇ, ਇਹਦੇ ਪਲੱਸ ਉੱਪਰ ਕਿੰਨੇ ਨੇ? 2। 0.6 ਕੰਟਰੀਬਿਊਸ਼ਨ। ਸੋਲਵ ਕਰੋ, ਇਹਨੂੰ ਕਿੰਨਾ ਆਇਆ? -0.8। ਇਹਦਾ ਆਂਦਾ ਹੈ D1 ਦਾ -0.4, D7 ਦਾ ਆ -0.8। ਇਹ ਵੀ ਸਾਡਾ ਆਨਸਰ ਨਹੀਂ ਹੈ, B ਵੀ ਇਨਕਰੈਕਟ ਹੈ। ਹੁਣ ਦੇਖੋ ਨੈਕਸਟ ਪੇਅਰ ਦਾ ਕਰਕੇ ਸੋਲਵ। D4 D9, D4 ਦਾ ਦੇਖੋ, ਹਾਈ ਸਪਿਨ ਆ ਤਾਂ ਫੋਰਥ ਇਲੈਕਟ੍ਰੋਨ ਇੱਥੇ ਜਾਏਗਾ। ਨੀਚੇ ਵਾਲੇ ਜੋ ਤਿੰਨ ਨੇ ਇਲੈਕਟ੍ਰੋਨਸ -0.4 ਕੰਟਰੀਬਿਊਸ਼ਨ, ਉੱਪਰ ਵਾਲੇ +6, 0.6, 1। ਇਹ ਆ ਜਾਂਦਾ ਸਾਡੇ ਕੋਲ -0.6। D9 ਦਾ ਕਿੰਨਾ ਆਏਗਾ? ਚੈੱਕ ਕਰੋ। 5 ਇਲੈਕਟ੍ਰੋਨ ਫਿਲ ਹੋ ਗਏ, 6, 7, 8 ਐਂਡ 9। ਤਾਂ ਨੀਚੇ ਕਿੰਨੇ ਇਲੈਕਟ੍ਰੋਨਸ ਨੇ? 6। ਕੰਟਰੀਬਿਊਸ਼ਨ -0.4 ਪਲੱਸ ਉੱਪਰ ਕਿੰਨੇ ਨੇ? 3। ਕੰਟਰੀਬਿਊਸ਼ਨ 0.6। ਇਹ ਕਿੰਨਾ ਆ ਗਿਆ? -0.6। ਤਾਂ ਦੇਖੋ D4 ਦਾ ਤੇ D6, ਸੌਰੀ D9, ਇਹਨਾਂ ਦੋਨਾਂ ਦੀ ਜੋ ਕ੍ਰਿਸਟਲ ਫੀਲਡ ਸਟੇਬਲਾਈਜੇਸ਼ਨ એનર્ਜੀ ਆਪਾਂ ਕੱਢੀ ਹੈ, ਕ੍ਰਿਸਟਲ ਫੀਲਡ ਸਟੇਬਲਾਈਜੇਸ਼ਨ એનર્ਜੀ ਜੋ ਆਪਾਂ ਕੱਢੀ ਹੈ, ਉਹ ਕੀ ਹੁੰਦੀ ਹੈ? ਨੰਬਰ ਆਫ ਇਲੈਕਟ੍ਰੋਨ, ਜਿਵੇਂ ਆਪਾਂ ਇੱਥੇ ਫਿਲ ਕਰਦੇ ਆ ਨਾਲ ਹੀ ਜਿੰਨੀ ਕੰਟਰੀਬਿਊਸ਼ਨ ਆ ਕ੍ਰਿਸਟਲ ਫੀਲਡ ਸਟੇਬਲਾਈਜੇਸ਼ਨ એનર્ਜੀ ਰਿਲੀਜ਼ ਹੁੰਦੀ ਹੈ। ਓਕੇ, ਉਹ ਜਸਟ ਫਿਲ ਕਰਨਾ, ਉਹਨੂੰ ਮਲਟੀਪਲਾਈ ਕਰਨਾ ਹੈ ਤੇ ਐਡ ਕਰ ਦੇਣਾ ਟੋਟਲ। ਤਾਂ ਇਹ ਵੀ 0.6 ਆਈ D9 ਵਾਸਤੇ ਵੀ D4 ਲਈ। ਤਾਂ ਸੋ ਸਾਡਾ ਕਰੈਕਟ ਆਨਸਰ ਹੈ C। ਸਿਮਿਲਰਲੀ ਤੁਸੀਂ D ਵੀ ਕੱਢ ਕੇ ਦੇਖ ਲੋਗੇ, ਉਹ ਵੀ ਮਤਲਬ ਸੇਮ ਨਹੀਂ ਆਏਗੀ, ਤੁਸੀਂ ਇਸ ਤਰ੍ਹਾਂ ਹੀ ਸੋਲਵ ਕਰਕੇ ਦੇਖ ਲਿਓ। ਤਾਂ D ਵੀ ਸਾਡਾ ਇਨਕਰੈਕਟ ਆਨਸਰ ਹੈ, ਸਾਡਾ ਇਹਦਾ ਕਰੈਕਟ ਆਨਸਰ ਸੀਗਾ C। ਅੱਗੇ ਦੇਖੋ, in ਚ ਪੁੱਛਿਆ in UV visible spectroscopy experiment if aniline is treated with HCl lambda max ਦੱਸੋ। aniline ਕੀ ਹੁੰਦਾ ਹੈ? ਇਹ ਵਾਲਾ, ਓਕੇ, NH2 ਲੱਗਾ ਇਹਦੇ ਤੇ ਰਿੰਗ ਤੇ। ਜੇ ਇਹਨੂੰ HCl ਨਾਲ ਟ੍ਰੀਟ ਕਰ ਦੋਗੇ ਤਾਂ ਨਾਈਟ੍ਰੋਜਨ ਕੋਲ ਕੀ ਹੈ? ਲੋਨ ਪੇਅਰ ਆਫ ਇਲੈਕਟ੍ਰੋਨ।
ਇੱਥੇ ਕੀ ਬਣ ਜਾਏਗਾ NH3 ਪੋਜ਼ਿਟਿਵ Cl ਨੈਗੇਟਿਵ ਓਕੇ। ਐਨੀ ਇਹ ਸਾਡੇ ਕੋਲ ਐਨੀਲੀਨ ਸੀ ਤਾਂ ਇਹ ਕੀ ਹੈ ਐਨੀਲੀਨੀਅਮ ਕਲੋਰਾਈਡ। ਓਕੇ ਸੋ ਆਪਾਂ ਦੱਸਣਾ ਹੈ ਕਿ ਕੀ ਹੁੰਦਾ ਹੈ ਜੇਕਰ ਐਨੀਲੀਨ ਤੋਂ ਐਨੀਲੀਨੀਅਮ ਕਲੋਰਾਈਡ ਬਣ ਜਾਂਦਾ ਹੈ ਤਾਂ ਲੈਂਬਡਾ ਮੈਕਸ ਕਿਵੇਂ ਚੇਂਜ ਹੁੰਦਾ ਯੂਵੀ ਸਪੈਕਟ੍ਰੋਸਕੋਪੀ ਦੇ ਵਿੱਚ। ਤਾਂ ਦੇਖੋ ਯੂਵੀ ਸਪੈਕਟ੍ਰੋਸਕੋਪੀ ਦੇ ਵਿੱਚ ਇਸ ਤਰ੍ਹਾਂ ਜਦੋਂ ਇੱਥੇ ਦੇਖੋਗੇ ਜਦੋਂ ਇਹ ਵਾਲੇ ਇਲੈਕਟ੍ਰੋਨ ਆ ਜਿਹੜੇ ਇਹ ਕੌਨਜੂਗੇਸ਼ਨ ਚ ਰਹਿੰਦੇ ਨੇ ਰਿੰਗ ਦੇ ਨਾਲ ਓਕੇ ਡੀਲੋਕਲਾਈਜ਼ ਹੋ ਸਕਦੇ ਆ। ਜਿੰਨੀ ਜ਼ਿਆਦਾ ਡੀਲੋਕਲਾਈਜੇਸ਼ਨ ਹੁੰਦੀ ਹੈ ਯੂਵੀ ਵਿਜ਼ੀਬਲ ਸਪੈਕਟ੍ਰੋਸਕੋਪੀ ਚ ਜਿੰਨੀ ਜ਼ਿਆਦਾ ਕੌਨਜੂਗੇਸ਼ਨ ਹੁੰਦੀ ਹੈ ਡੀਲੋਕਲਾਈਜੇਸ਼ਨ ਹੁੰਦੀ ਹੈ ਮਤਲਬ ਪਾਈ ਟੂ ਪਾਈ ਸਟਾਰ ट्रांजिशन वास्ते एनर्जी की चाहिए है लैस चाहिए है एंड यू नो एनर्जी ते वेवलेंथ एक दूसरे दी इनवर्सली प्रोपोर्शनल है वेवलेंथ की करती है इंक्रीज करती है राइट। ਇਹਦੇ ਚ ਤਾਂ ਜੀ ਡੀਲੋਕਲਾਈਜੇਸ਼ਨ ਹੋ ਰਹੀ ਸੀ ਈਜ਼ੀਲੀ ਹੋ ਰਹੀ ਸੀ ਨਾਈਟ੍ਰੋਜਨ ਆਰਾਮ ਨਾਲ ਆਪਣੇ ਇਲੈਕਟ੍ਰੋਨ ਦੇ ਰਿਹਾ ਸੀ ਬਿਜ਼ੀ ਸੀ ਉਹ ਫਿਨਾਈਲ ਰਿੰਗ ਦੇ ਉੱਪਰ ਇਲੈਕਟ੍ਰੋਨਸ ਨੂੰ ਡੀਲੋਕਲਾਈਜ਼ ਕਰਵਾ ਰਿਹਾ ਸੀਗਾ ਚੱਲੀ ਜਾ ਰਹੀ ਸੀ ਡੀਲੋਕਲਾਈਜੇਸ਼ਨ એનર્ਜੀ ਸਾਨੂੰ ਲੈਸ ਚਾਹੀਦੀ ਸੀ ਪਾਈ ਟੂ ਪਾਈ ਸਟਾਰ ਟ੍ਰਾਂਜੀਸ਼ਨ ਵਾਸਤੇ ਤੇ એનર્ਜੀ ਲੈਸ ਚਾਹੀਦੀ ਹੈ ਤਾਂ ਲੈਮਡਾ ਇਨਕਰੀਜ਼ ਕਰਦਾ ਸੀ ਬਟ ਜਦੋਂ ਐਨੀਲੀਨੀਅਮ ਕਲੋਰਾਈਡ ਬਣ ਗਿਆ ਉਹ ਨਾਈਟ੍ਰੋਜਨ ਦਾ ਇੱਕ ਲੋਨ ਪੇਅਰ H ਪੋਜ਼ਿਟਿਵ ਲੈ ਗਿਆ ਤਾਂ ਜਿਹਦੀ ਵਜ੍ਹਾ ਕਰਕੇ ਨਾਈਟ੍ਰੋਜਨ ਤੇ ਪੋਜ਼ਿਟਿਵ ਚਾਰਜ ਆ ਗਿਆ ਹੁਣ ਨਾਈਟ੍ਰੋਜਨ ਕੋਲ ਕੋਈ ਵੀ ਲੋਨ ਪੇਅਰ ਆਫ ਇਲੈਕਟ੍ਰੋਨ ਨਹੀਂ ਬਚਿਆ ਰਿੰਗ ਨੂੰ ਦੇਣ ਵਾਸਤੇ ਓਕੇ ਰਿੰਗ ਨੂੰ ਦੇਣ ਵਾਸਤੇ ਨਹੀਂ ਬਚਿਆ ਤਾਂ ਫਿਰ ਇਸ ਰਿੰਗ ਦੇ ਵਿੱਚ ਤਾਂ ਆਪਣੇ ਬਸ ਇਹੀ ਇਲੈਕਟ੍ਰੋਨਸ ਡੀਲੋਕਲਾਈਜ਼ ਹੋ ਰਹੇ ਨੇ ਨਾ ਪਾਈ ਇਲੈਕਟ੍ਰੋਨਸ ਤਾਂ ਕੌਨਜੂਗੇਸ਼ਨ ਐਨੀਲੀਨੀਅਮ ਤੋਂ ਐਨੀਲੀਨੀਅਮ ਕਲੋਰਾਈਡ ਜਦੋਂ ਬਣਿਆ ਕੌਨਜੂਗੇਸ਼ਨ ਡਿਕਰੀਜ਼ ਕਰ ਗਈ ਡੀਲੋਕਲਾਈਜੇਸ਼ਨ ਡਿਕਰੀਜ਼ ਕਰ ਗਈ ਪਾਈ ਟੂ ਪਾਈ ਸਟਾਰ ਟ੍ਰਾਂਜੀਸ਼ਨ ਆ ਜਿਹੜੀ ਉਹਦੇ ਵਾਸਤੇ ਹਾਈ એનર્ਜੀ ਚਾਹੀਦੀ ਹੈ ਵੇਵਲੈਂਥ ਪੀਕ ਆ ਜਿਹੜੀ ਆਏਗੀ ਸਾਡੇ ਕੋਲ ਯੂਵੀ ਚ ਉਹਦੇ ਯੂਵੀ ਵਿਜ਼ੀਬਲ ਸਪੈਕਟ੍ਰੋਸਕੋਪੀ ਦਾ ਜਿਹੜਾ ਸਪੈਕਟਰਾ ਉਹਦੇ ਚ ਉਹਦੀ ਇੰਟੈਂਸਿਟੀ ਡਿਕਰੀਜ਼ ਕਰ ਜਾਏਗੀ ਹੁਣ એનર્ਜੀ ਸਾਨੂੰ ਹਾਈ ਚਾਹੀਦੀ ਹੈ ਇਹਦੇ ਵਿੱਚ ਪਾਈ ਟੂ ਪਾਈ ਸਟਾਰ ਟ੍ਰਾਂਜੀਸ਼ਨ ਕਰਵਾਉਣ ਵਾਸਤੇ ਤਾਂ ਇਸ ਦੀ ਵੇਵਲੈਂਥ ਕੀ ਹੈ और डायरेक्ट इनवर्सली प्रोपोर्शनल है लैम्डे दे वेवलेंथ की करेगी डिक्रीज करेगी जेकर हाई एनर्जी चाहिए ਤਾਂ ਓਕੇ ਤਾਂ ਜੇ ਜਦੋਂ ਵੇਵਲੈਂਥ ਡਿਕਰੀਜ਼ ਕਰਦੀ ਹੈ ਤਾਂ ਸਾਡੇ ਕੋਲ ਹੁੰਦੀ ਹੈ ਹਿਪਸੋਕ੍ਰੋਮਿਕ ਸ਼ਿਫਟ which is also known as blue shift ਓਕੇ ਸੋ ਸਾਡਾ ਇਹਦੇ ਵਿੱਚ ਕਰੈਕਟ ਆਨਸਰ ਸੀਗਾ ਬੀ। नेक्स्ट देखो 25 ml ऑफ दिस मोलर NaCl ਐਡ ਕੀਤਾ ਜਾਂਦਾ ਹੈ 25 ml ऑफ दिस मोलर सिल्वर नाइट्रेट ਤੇ ਦੱਸੋ ਕੀ ਹੁੰਦਾ ਹੈ ਇਹਦੇ ਚ ਅਸੀਂ ਕੋਈ ਕੈਲਕੂਲੇਸ਼ਨ ਨਹੀਂ ਕਰਨੀ ਸੀ ਉਹਨੇ ਕੁਝ ਨਹੀਂ ਸਾਨੂੰ ਪੁੱਛਣ ਲਈ ਕਿਹਾ ਵੈਸੇ ਉਹਨੇ ਦੱਸਿਆ ਹੋਇਆ ਸਾਨੂੰ ਸੋਲੂਬਿਲਿਟੀ ਪ੍ਰੋਡਕਟ ਦੱਸ ਦਿੱਤਾ ਹੋਇਆ ਸੋਲੂਬਿਲਿਟੀ ਪ੍ਰੋਡਕਟ ਕਨਸਟੈਂਟ ਉਹਦੇ ਤੋਂ ਅਸੀਂ ਸੋਲਵ ਵੀ ਕਰ ਸਕਦੇ ਹਾਂ ਬਟ ਇਹਦੇ ਚ ਸਾਨੂੰ ਸੋਲਵ ਕਰਨ ਦੀ ਕੁਝ ਵੀ ਨੀਡ ਨਹੀਂ ਸੀ ਦੇਖੋ ਉਹਨੇ ਸਿੰਪਲ NaCl ਨੂੰ ਰਿਐਕਟ ਕਰ ਦਿੱਤਾ ਸਿਲਵਰ ਨਾਈਟ੍ਰੇਟ ਦੇ ਨਾਲ ओके ये प्रेसिपिटेशन रिएक्शन है सिंपल डिस्प्लेसमेंट रिएक्शन है ਇਹਦੇ ਵਿੱਚ ਕੀ ਹੋਣਾ ਸੀ Na ਪੋਜ਼ਿਟਿਵ Cl ਨੈਗੇਟਿਵ ਸਿਲਵਰ ਪੋਜ਼ਿਟਿਵ ਨਾਈਟ੍ਰੇਟ ਓਕੇ ਸੋ ਸੋਡੀਅਮ ਨਾਈਟ੍ਰੇਟ बनना ਸੀ ਤੇ ਸਿਲਵਰ ਕਲੋਰਾਈਡ बनना ਸੀ ਸਿਲਵਰ ਕਲੋਰਾਈਡ ਹਮੇਸ਼ਾ ਪ੍ਰੈਸਿਪਿਟੇਟ ਹੁੰਦਾ ਹੈ ਇਹਦੇ ਪ੍ਰੈਸਿਪਿਟੇਸ਼ਨਸ ਬਣ ਜਾਂਦੇ ਆ ਪ੍ਰੈਸਿਪਿਟੇਟਸ ਬਣ ਜਾਂਦੇ ਨੇ ਇਹਦੇ ਓਕੇ ਸੋ ਬਸ ਇਹੀ ਦੱਸਣਾ ਸੀਗਾ ਇਹ ਹੈ ਹੀ ਪ੍ਰੈਸਿਪਿਟੇਸ਼ਨ ਰਿਐਕਸ਼ਨ ਆ ਇਹਨਾਂ ਨੇ ਕਿਹਾ ਕੋਈ ਨਹੀਂ ਬਣਦੇ ਹਮੇਸ਼ਾ ਸਿਲਵਰ ਕਲੋਰਾਈਡ ਦੇ ਪ੍ਰੈਸਿਪਿਟੇਸ਼ਨ ਬਣਦੇ ਨੇ ਐਕੁਅਸ ਫਾਰਮ 'ਚ ਰਿਐਕਸ਼ਨ ਹੁੰਦੀ ਹੈ ਸਿਲਵਰ ਕਲੋਰਾਈਡ ਆ ਜਿਹੜਾ ਇਨਸੋਲੂਬਲ ਹੈ ਇਨ ਵਾਟਰ ਓਕੇ ਦੈਟਸ ਇਟ ਸੋ ਇਹਨਾਂ ਨੇ ਇੱਕ ਆਪਸ਼ਨ ਦਿੱਤਾ ਸੀ ਪ੍ਰੈਸਿਪਿਟੇਟ ਆਫ ਸਿਲਵਰ ਕਲੋਰਾਈਡ ਵਿਲ ਫਾਰਮ ਯੈਸ ਇਹਦਾ ਬੀ ਹੀ ਕਰੈਕਟ ਆਨਸਰ ਸੀਗਾ ਬਾਕੀ ਇਨਕਰੈਕਟ ਸੀਗੇ ਸੋਡੀਅਮ ਨਾਈਟ੍ਰੇਟ ਪ੍ਰੈਸਿਪਿਟੇਟ ਨਹੀਂ ਹੁੰਦਾ ਇਹ ਨਿਊਟਰਲ pH 7 ਤੇ ਐਗਜ਼ਿਸਟ ਕਰਦਾ ਇਹ ਪ੍ਰੈਸਿਪਿਟੇਟ ਨਹੀਂ ਹੁੰਦਾ ਕਾਂਟ ਵੀ ਪ੍ਰੈਡਿਕਟਡ ਇਹਦਾ ਆਉਣਾ ਨਹੀਂ ਸੀਗਾ ਬੀ ਆਪਸ਼ਨ ਹੈ ਦਾ ਕਰੈਕਟ ਆਨਸਰ ਨੈਕਸਟ ਦੇਖੋ ਕ੍ਰਾਸ ਕੰਜੂਗੇਸ਼ਨ ਇਜ਼ ਪ੍ਰੈਜ਼ੈਂਟ ਇਨ ਚਾਰ ਦਿੱਤੇ ਆ ਸਾਨੂੰ ਕੋਲ ਸਟਰਕਚਰਸ ਇਹਨਾਂ ਵਿੱਚੋਂ ਕਿਹਦੇ ਚ ਕ੍ਰਾਸ ਕੰਜੂਗੇਸ਼ਨ ਹੁੰਦੀ ਹੈ ਪਹਿਲਾਂ ਤਾਂ ਕ੍ਰਾਸ ਕੰਜੂਗੇਸ਼ਨ ਸਾਨੂੰ ਪਤਾ ਹੋਣੀ ਚਾਹੀਦੀ ਹੈ ਕੀ ਹੁੰਦੀ ਹੈ
ਤਾਂ ਕ੍ਰਾਸ ਕੌਨਜੂਗੇਸ਼ਨ ਦੇ ਵਿੱਚ ਕੀ ਹੁੰਦਾ ਹੈ, ਤਿੰਨ ਤਰ੍ਹਾਂ ਦੇ ਸਿਸਟਮ ਹੁੰਦੇ ਨੇ, ਤਿੰਨ ਸਿਸਟਮ ਦਿੱਤੇ ਹੁੰਦੇ ਨੇ। ਤਿੰਨ ਸਿਸਟਮਸ ਦੇ ਕੋਲ ਤਿੰਨੋਂ ਆਪਸ 'ਚ ਕਿਸੇ ਨਾ ਕਿਸੇ ਤਰ੍ਹਾਂ ਜੁੜੇ ਹੋਏ ਨੇ, ਤਿੰਨਾਂ ਕੋਲ ਪਾਈ ਪਾਈ ਇਲੈਕਟ੍ਰੋਨ ਡੈਂਸਿਟੀ ਹੈ। ਓਕੇ, ਉਹਨਾਂ ਵਿੱਚੋਂ ਕੋਈ ਵੀ ਦੋ ਸਿਸਟਮ ਹੀ ਕੌਨਜੂਗੇਟ ਕਰ ਪਾਉਂਦੇ ਨੇ, ਕੌਨਜੂਗੇਸ਼ਨ ਹੁੰਦੀ ਹੈ, ਤੀਸਰਾ ਆਈਸੋਲੇਟ ਰਹਿੰਦਾ ਹੈ। ਜਾਂ ਇਹ ਵਾਲੇ ਦੋ ਸਿਸਟਮਸ 'ਚ ਕੌਨਜੂਗੇਸ਼ਨ ਹੋ ਰਹੀ ਹੁੰਦੀ ਹੈ, ਇਹਦਾ ਕੋਈ ਲੈਣਾ ਦੇਣਾ ਨਹੀਂ, ਇਹ ਸੈਪਰੇਟ ਰਹਿ ਜਾਂਦਾ ਹੈ। ਮਤਲਬ ਓਵਰਆਲ ਤਿੰਨ ਸਿਸਟਮ ਦੇ ਵਿੱਚੋਂ ਦੋ ਸਿਸਟਮ ਹੀ ਕੌਨਜੂਗੇਸ਼ਨ 'ਚ ਇੱਕ ਦੂਸਰੇ ਨਾਲ ਇੰਟਰੈਕਟ ਕਰਦੇ ਨੇ, ਇੱਕ ਸਿਸਟਮ ਦੀ ਕੌਨਜੂਗੇਸ਼ਨ 'ਚ ਕੋਈ ਪਾਰਟਿਸਿਪੇਸ਼ਨ ਨਹੀਂ ਹੁੰਦੀ, ਉਹ ਆਈਸੋਲੇਟ ਰਹਿੰਦਾ ਹੈ। ਤਾਂ ਇਹੋ ਜਿਹੀ ਕੌਨਜੂਗੇਸ਼ਨ ਜਿੱਥੇ ਹੁੰਦੀ ਹੈ ਉਹਨੂੰ ਕਹਿੰਦੇ ਨੇ ਕ੍ਰਾਸ ਕੌਨਜੂਗੇਸ਼ਨ। ਤਾਂ ਇਹੋ ਜਿਹੇ ਤਿੰਨ ਸਿਸਟਮ ਸਿਰਫ ਇਸ ਕੇਸ ਦੇ ਵਿੱਚ ਹੀ ਆ। ਦੇਖੋ, ਇੱਕ ਪਾਈ ਸਿਸਟਮ ਇਹ ਵਾਲਾ ਹੈ ਫਿਨਾਈਲ ਰਿੰਗ, ਇੱਕ ਪਾਈ ਸਿਸਟਮ ਇਹ ਵਾਲਾ ਜਿਹਦੇ ਕੋਲ ਇਲੈਕਟ੍ਰੋਨਸ ਨੇ ਇੱਕ ਪਾਈ ਸਿਸਟਮ ਹੈ ਸਾਡੇ ਕੋਲ ਇਹ ਵਾਲਾ। ਓਕੇ, ਤਾਂ ਇਸ ਦੇ ਵਿੱਚ ਜਿਹੜੀ ਕੌਨਜੂਗੇਸ਼ਨ ਚੱਲਦੀ ਹੈ ਉਹ ਸਿਰਫ ਇੱਕ ਫਿਨਾਈਲ ਰਿੰਗ ਦੀ ਕਾਰਬੋਨਿਲ ਨਾਲ ਚੱਲ ਸਕਦੀ ਹੈ। ਓਕੇ, ਜੇ ਕੌਨਜੂਗੇਸ਼ਨ ਹੋਏਗੀ ਨਹੀਂ, ਇਹ ਇਲੈਕਟ੍ਰੋਨ ਇੱਥੇ, ਉਹ ਨੈਗੇਟਿਵ, ਪੋਜ਼ਿਟਿਵ। ਓਕੇ, ਇਹਦੇ ਤੇ ਪੋਜ਼ਿਟਿਵ ਚਾਰਜ ਮੂਵ ਕਰੇਗਾ ਇਸ ਰਿੰਗ ਦੇ ਉੱਪਰ, ਤਾਂ ਆਹ ਵਾਲਾ ਜਿਹੜਾ ਕੰਟਰੀਬਿਊਟ ਹੀ ਨਹੀਂ ਕਰੇਗਾ, ਇਹ ਆਈਸੋਲੇਟ ਰਹਿ ਜਾਏਗਾ ਪਾਈ ਸਿਸਟਮ। ਸੋ ਇਹ ਇਸ ਤਰ੍ਹਾਂ ਦੀ ਜਿਹੜੀ ਕੌਨਜੂਗੇਸ਼ਨ ਹੁੰਦੀ ਹੈ ਉਹਨੂੰ ਕ੍ਰਾਸ ਕੌਨਜੂਗੇਸ਼ਨ ਕਹਿੰਦੇ ਆ। ਬਾਕੀ ਸਾਰਿਆਂ ਦੇ ਵਿੱਚ ਦੋ ਤਰ੍ਹਾਂ ਦੇ ਹੀ ਪਾਈ ਸਿਸਟਮ ਸੀ, ਦੇਖੋ, ਇੱਕ ਇਹ ਵਾਲਾ, ਇੱਕ ਇਹ ਵਾਲਾ, ਇਸ 'ਚ ਵੀ ਦੋ ਨੇ, ਦਿਸ ਐਂਡ ਦਿਸ, ਇਸ 'ਚ ਵੀ ਦੋ ਨੇ, ਇਸ 'ਚ ਵੀ ਦੋ ਨੇ। ਸੋ ਸਾਡਾ ਕਰੈਕਟ ਆਨਸਰ ਸੀ ਬੀ। ਕਿ ਨੈਕਸਟ ਕੁਐਸਚਨ ਦੇ ਵਿੱਚ ਉਹਨੇ ਕੀ ਪੁੱਛਿਆ ਹੈ, ESR ਸਪੈਕਟਰਮ ਦੱਸੋ, ਟ੍ਰਾਈਫਿਨਾਈਲ ਮਿਥਾਈਲ ਰੈਡੀਕਲ ਦਾ ESR ਸਪੈਕਟਰਮ 'ਚ ਕਿੰਨੀਆਂ ਲਾਈਨਸ ਆਉਂਦੀਆਂ ਨੇ। ਤਾਂ ਇਹ ਕੈਲਕੂਲੇਟ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਟ੍ਰਾਈਫਿਨਾਈਲ ਮਿਥਾਈਲ ਰੈਡੀਕਲ ਦੀ ਸਟਰਕਚਰ ਪਤਾ ਹੋਣੀ ਚਾਹੀਦੀ ਹੈ। ਓਕੇ, ਇਹ ਵਾਲੀ ਸਟਰਕਚਰ ਹੁੰਦੀ ਉਹਦੀ ਟ੍ਰਾਈਫਿਨਾਈਲ, ਤਿੰਨ ਫਿਨਾਈਲ ਰਿੰਗਸ ਲੱਗੀਆਂ ਹੁੰਦੀਆਂ। ਓਕੇ, ਇਹ ਸਟਰਕਚਰ ਹੈ। ਇਹ ਵਾਲਾ ਫ੍ਰੀ ਰੈਡੀਕਲ ਹੈ ਜਿਹੜਾ ਇੱਧਰ ਮੂਵ ਕਰਦਾ ਤਿੰਨੋਂ ਰਿੰਗਸ ਦੇ ਵਿੱਚ ਨਾਲ। ਹੁਣ ਇਹਨਾਂ ਤਿੰਨਾਂ ਦੇ ਵਿੱਚ ਦੇਖੋ, ਇਹ ਇੱਥੇ ਵੀ ਆ ਸਕਦਾ, ਇੱਥੇ ਵੀ ਮੂਵ ਕਰ ਸਕਦਾ, ਇੱਥੇ ਵੀ ਇਸ ਤਰ੍ਹਾਂ ਮੂਵ ਕਰਦਾ ਹੈ ਸਾਰੇ ਤਿੰਨੋਂ ਰਿੰਗਸ ਦੇ ਉੱਪਰ। ਤਾਂ ਇਸ ਦੇ ਵਿੱਚ ਜਿਹੜੀਆਂ ਇਹ ਪ੍ਰੋਟੋਨਸ ਨੇ, ਓਕੇ, ਇਹਨਾਂ ਜਦ ਇੱਥੇ ਆਂਦਾ ਹੈ ਤਾਂ ਇਹ ਜਿਹੜਾ ਅਨਪੇਡ ਇਲੈਕਟ੍ਰੋਨ ਜਦ ਇੱਥੇ ਆਏਗਾ, ਉਦੋਂ ਅਸੀਂ ਜੋ ESR ਸਪੈਕਟਰਮ ਦੇਖਦੇ ਆ, ਇਹ 6 ਪ੍ਰੋਟੋਨਸ ਸੇਮ এনवायरमेंट 'ਚ ਦੇਖੇ ਜਾਣਗੇ। ਇਸ ਤੋਂ ਬਾਅਦ ਜਿਹੜੀ ਇਹ ਵਾਲੀਆਂ ਪੋਜੀਸ਼ਨਸ ਨੇ, ਇਹ ਵਾਲੀਆਂ ਪੋਜੀਸ਼ਨਸ, ਇਹਨਾਂ ਤੇ ਜਿਹੜੇ 6 ਪ੍ਰੋਟੋਨਸ ਨੇ ਟੋਟਲ, ਉਹਨਾਂ ਦਾ ਸੇਮ এনवायरमेंट ਹੈ। ਤੇ ਜਿਹੜੀ ਇੱਕ ਬਚਦੀ ਆ ਪੈਰਾ ਪੋਜੀਸ਼ਨ ਤੇ ਜੋ ਪ੍ਰੋਟੋਨ ਹੈ, ਇੱਕ ਇੱਥੇ, ਇੱਕ ਇੱਥੇ, ਇੱਕ ਇਸ ਸਾਈਡ ਤੇ, ਇਹ ਜੋ ਤਿੰਨ ਟੋਟਲ ਪ੍ਰੋਟੋਨ ਇਹਨਾਂ ਦਾ ਸੇਮ এনवायरमेंट ਹੈ। ਤੇ ESR ਸਪੈਕਟਰਮ ਦੇ ਵਿੱਚ ਲਾਈਨਸ ਕੱਢਣ ਦਾ ਫਾਰਮੂਲਾ ਕੀ ਹੁੰਦਾ ਹੈ, 2ni+1। n ਕੀ ਹੁੰਦਾ ਹੈ, ਨੰਬਰ ਆਫ ਹਾਈਡਰੋਜਨਸ ਜਿਨ੍ਹਾਂ ਦਾ ਸੇਮ এনवायरमेंट ਹੈ, ਨੰਬਰ ਆਫ ਇਕੁਇਵਲੈਂਟ ਹਾਈਡਰੋਜਨਸ। I ਕੀ ਹੁੰਦੀ ਹੈ, ਸਪਿਨ ਉਸ ਹਾਈਡਰੋਜਨ ਦੀ। ਓਕੇ, ਸੋ ਦੇਖੋ ਇਹਦੇ ਵਿੱਚ ਜੋ ਵੀ ESR ਐਕਟਿਵ ਇੱਥੇ ਹਾਈਡਰੋਜਨ ਹੈ, ਤਾਂ ਤੁਸੀਂ ਦੇਖੋ ਇਹਦਾ ਟੋਟਲ ਨੰਬਰ ਆਫ, ਪਹਿਲਾਂ ਇਹਨਾਂ ਦਾ ਦੇਖੋ ਲਾਈਨਸ, ਇਹਦੇ ਤੇ ਫਾਰਮੂਲਾ ਲਗਾ ਕੇ ਦੇਖੋ ਟੋਟਲ ਕਿੰਨੇ ਨੇ, 6 ਪ੍ਰੋਟੋਨਸ, ਸਪਿਨ ਹੁੰਦੀ ਆ ਹਾਈਡਰੋਜਨ ਦੀ ਹਾਫ। ਓਕੇ, ਇਸ ਪ੍ਰੋਟੋਨ ਦੀ ਹਾਫ ਸਪਿਨ ਹੈ, 2ni+1 ਮਲਟੀਪਲਾਈ ਚ ਰਹਿਣਗੇ ਇਹ ਵਾਲਾ। ਹੁਣ 6 ਇਸ 6 ਪ੍ਰੋਟੋਨ ਵਾਸਤੇ ਫਿਰ ਤੋਂ 2 × 6 n6 ਹੈ, ਸਪਿਨ ਹਾਫ। ਹੁਣ ਬਾਕੀ ਦੇ ਜਿਹੜੇ ਤਿੰਨ ਬੱਚੇ ਹੁਣ ਕੀ ਹੈ, 2 n ਦੀ ਵੈਲਿਊ 3, I ਦੀ ਵੈਲਿਊ ਹਾਫ, ਇਹਨੂੰ ਕੈਲਕੂਲੇਟ ਕਰ ਲਓ, 7 × 7 × 4, ਓਕੇ, 49 × 4, ਇਹ ਸਾਡੇ ਕੋਲ ਆਉਂਦਾ ਹੈ 196। ਓਕੇ, ਸੋ ਇਹਦਾ ਕਰੈਕਟ ਆਨਸਰ ਸੀ 196। ਨੈਕਸਟ ਦੇਖੋ, ਇਲੈਕਟ੍ਰੋਨ ਅਫਿਨਿਟੀ ਟ੍ਰੈਂਡ ਦੱਸਣਾ ਹੈ ਹੈਲੋਜਨ ਗਰੁੱਪਸ ਦੇ ਵਿੱਚ। ਤਾਂ ਜਨਰਲੀ ਆਪਾਂ ਕਹਿੰਦੇ ਆ ਕਿ ਫਲੋਰੀਨ ਜ਼ਿਆਦਾ ਇਲੈਕਟ੍ਰੋਨੈਗੇਟਿਵ ਹੋਏਗਾ ਕਿਉਂਕਿ ਹੈਲੋਜਨ ਗਰੁੱਪ 'ਚ ਸਭ ਤੋਂ ਟੌਪ ਤੇ ਰਿਹਾ, ਬਟ ਐਕਚੁਅਲ 'ਚ ਇਸ ਤਰ੍ਹਾਂ ਨਹੀਂ ਹੈ। ਫਲੋਰੀਨ ਦੀ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਹੁੰਦੀ ਹੈ ਐਸ ਕੰਪੇਅਰ ਟੂ ਫਲੋਰੀਨ, ਬ੍ਰੋਮੀਨ ਐਂਡ ਆਇਓਡੀਨ। ਬੀ ਇਹ 'ਚ ਕਰੈਕਟ ਆਨਸਰ ਸੀਗਾ, ਕਿਉਂਕਿ ਜੋ ਫਲੋਰੀਨ ਹੁੰਦਾ ਹੈ ਉਹਦੇ ਵਾਸਤੇ ਇਲੈਕਟ੍ਰੋਨ ਗੇਨ ਇੰਥੈਲਪੀ, ਜੋ ਨੈਗੇਟਿਵ ਇਲੈਕਟ੍ਰੋਨ ਗੇਨ ਇੰਥੈਲਪੀ ਹੁੰਦੀ ਹੈ,
ਉਹ ਲੈਸ ਹੁੰਦੀ ਹੈ ਐਜ਼ ਕੰਪੇਅਰ ਟੂ that of chlorine। ਨੈਗੇਟਿਵ ਇਲੈਕਟ੍ਰੋਨ ਗੇਨ ਇੰਥੈਲਪੀ ਜੋ ਫਲੋਰੀਨ ਵਾਸਤੇ ਹੁੰਦੀ ਹੈ, ਸੌਰੀ ਫਲੋਰੀਨ ਵਾਸਤੇ ਹੁੰਦੀ ਹੈ, ਉਹ ਲੈਸ ਹੁੰਦੀ ਹੈ ਐਜ਼ ਕੰਪੇਅਰ ਟੂ ਕਲੋਰੀਨ। ਸੋ ਕਲੋਰੀਨ ਦੀ ਇਲੈਕਟ੍ਰੋਨੈਗੇਟਿਵਿਟੀ ਜ਼ਿਆਦਾ ਹੁੰਦੀ ਹੈ, ਇਲੈਕਟ੍ਰੋਨ ਖਿੱਚਣ ਦੀ ਅਫਿਨਿਟੀ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਫਲੋਰੀਨ। ਉਸ ਤੋਂ ਘੱਟ ਹੁੰਦੀ ਬ੍ਰੋਮੀਨ ਦੀ, ਆਇਓਡੀਨ ਦੀ, ਬਾਕੀ ਟ੍ਰੈਂਡ ਸੇਮ ਰਹਿੰਦਾ। ਸੋ ਇਹਦਾ ਇਹ ਕੁਐਸਚਨ ਦੇਖੋ, ਇਹਦੇ ਵਿੱਚ ਆਪਣੇ ਕੋਲ ਕੀ ਹੈ, ਚੂਜ਼ ਦਾ ਕਰੈਕਟ ਮੈਚ ਆਫ ਦਾ ਫੋਲੋਇੰਗ। ਇਹ ਦੱਸਣਾ ਸੀ, ਕਰੈਕਟ ਮੈਚ ਕਰਨਾ ਸੀ। ਪਹਿਲਾਂ ਆਪਾਂ ਨੂੰ ਆਪਸ਼ਨ ਦਿੱਤਾ ਹੋਇਆ ਨੇ ਐਲੂਮੀਨੀਅਮ ਆਈਸੋਪ੍ਰੋਪੋਕਸਾਈਡ। ਐਲੂਮੀਨੀਅਮ ਆਈਸੋਪ੍ਰੋਪੋਕਸਾਈਡ ਕੀ ਹੁੰਦਾ ਹੈ, ਇਸ ਤਰ੍ਹਾਂ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਓਕੇ, ਇਸ ਦੇ ਵਿੱਚ ਤਿੰਨੋਂ ਸਾਈਡ ਤੇ ਆਕਸੀਜਨ ਨਾਲ ਆਈਸੋਪ੍ਰੋਪਾਈਲ ਗਰੁੱਪ ਲੱਗਾ ਹੁੰਦਾ ਹੈ। ਸਿਮਿਲਰ ਇਸ ਸਾਈਡ, ਸਿਮਿਲਰ ਇਸ ਸਾਈਡ। ਓਕੇ, ਇਹ ਐਕਟ ਕਰਦਾ ਐਜ਼ ਅ ਰਿਡਿਊਸਿੰਗ ਏਜੰਟ। ਇਹ ਕੀ ਕਰਦਾ, ਐਲਡੀਹਾਈਡਸ ਹੁੰਦੇ ਨੇ ਜਿਹੜੇ ਤੇ ਕੀਟੋਨਸ ਹੁੰਦੇ ਆ, ਉਹਨਾਂ ਨੂੰ ਅਲਕੋਹਲਸ ਚ ਕਨਵਰਟ ਕਰਦਾ ਹੈ। ਨੈਕਸਟ ਫੈਂਟਨ ਰੀਏਜੈਂਟ। ਫੈਂਟਨ ਰੀਏਜੈਂਟ ਹੁੰਦਾ ਹੈ ਮਿਕਸਚਰ ਆਫ ਕੰਬੀਨੇਸ਼ਨ ਆਫ ਫੈਰਸ ਸਲਫੇਟ ਪਲਸ ਹਾਈਡਰੋਜਨ peroxide। ਇਹ ਆਕਸੀਡੇਸ਼ਨ ਕਰਦਾ ਹੈ ਆਰਗੈਨਿਕ ਕੰਪਾਊਂਡਸ। ਓਕੇ, ਲਾਈਕ ਜੇ ਫੈਂਟਨ ਰੀਏਜੈਂਟ आप ऐड कर देते हैं रिंग ਦੇ ਉੱਪਰ ਬੈਂਜ਼ੀਨ ਤੇ, ਇਹ ਆਕਸੀਡੇਸ਼ਨ ਕਰ ਦੇਗਾ, OH ਗਰੁੱਪ ਜਨਰੇਟ ਕਰ ਦਿੰਦਾ ਰਿੰਗ ਤੇ। ਓਕੇ, ਫਿਨੋਲ ਬਣਾ ਦਿੰਦਾ। ਸੋ ਇਹ ਸਾਡੇ ਕੋਲ ਆਕਸੀਡੇਸ਼ਨ ਕਰਦਾ ਆਰਗੈਨਿਕ ਕੰਪਾਊਂਡ ਦੀ। ਹੁਣ ਆਪਾਂ ਅੱਗੇ ਦੇਖਦੇ ਡਾਈਐਜ਼ੋ ਮੀਥੇਨ। ਡਾਈਐਜ਼ੋ ਮੀਥੇਨ ਕੀ ਹੁੰਦਾ ਹੈ, CH2N2। ਜੇ ਅਸੀਂ ਦੀ ਸਟਰਕਚਰ ਦੇਖਾਂਗੇ ਇਸ ਤਰ੍ਹਾਂ ਹੁੰਦੀ ਹੈ, N ਤੇ ਪੋਜ਼ਿਟਿਵ ਚਾਰਜ, ਇੱਥੇ ਟ੍ਰਿਪਲ ਬੌਂਡ, ਇਹ ਵਾਲਾ CH2 ਹੈ, ਇਹਦੇ ਤੇ ਨੈਗੇਟਿਵ ਚਾਰਜ। ਓਕੇ, ਜਦੋਂ ਇਹ ਡਾਈਐਜ਼ੋ ਮੀਥੇਨ ਹੁੰਦਾ ਹੈ ਨਾ, ਜਿੱਥੇ ਵੀ ਤੁਹਾਨੂੰ ਕਿਤੇ ਵੀ ਨਾਈਟ੍ਰੋਜਨ ਇਸ ਤਰ੍ਹਾਂ ਦਿਖ ਜਾਂਦੀ ਹੈ N2 ਦੀ ਫਾਰਮ ਦੇ ਵਿੱਚ, ਉੱਥੋਂ ਨਾਈਟ੍ਰੋਜਨ ਹਮੇਸ਼ਾ ਰਿਮੂਵ ਹੁੰਦੀ ਹੈ, ਨਾਈਟ੍ਰੋਜਨ ਗੈਸ ਇਵੈਲੂਏਟ ਹੋ ਜਾਂਦੀ ਹੈ, ਨਾਈਟ੍ਰੋਜਨ ਗੈਸ ਰਿਲੀਜ਼ ਹੋ ਗਈ। ਜੋ CH2 ਹੈ ਬਾਕੀ ਦਾ ਬਚਦਾ ਹੈ, ਇਹਦੇ ਕੋਲ ਬਚਦਾ ਹੈ, ਕਿਉਂਕਿ ਇੱਥੇ ਨੈਗੇਟਿਵ ਇਲੈਕਟ੍ਰੋਨ ਸੀ, ਨੈਗੇਟਿਵ ਚਾਰਜ ਸੀ। ਜਦੋਂ ਨਾਈਟ੍ਰੋਜਨ ਚਲਾ ਜਾਂਦਾ ਇੱਥੇ ਇਸ ਤਰ੍ਹਾਂ ਦੇ ਇਲੈਕਟ੍ਰੋਨ ਲੱਗ ਜਾਂਦੇ ਨੇ, ਤੇ ਜਦੋਂ ਇਸ ਤਰ੍ਹਾਂ ਬਣ ਜਾਂਦਾ ਹੈ CH2, ਇਹਦੇ ਆਪਦੇ ਦੋ ਇਲੈਕਟ੍ਰੋਨ ਇਸ ਤਰ੍ਹਾਂ, ਇਹਨੂੰ ਕੀ ਕਹਿੰਦੇ ਨੇ, ਇੰਟਰਮੀਡੀਏਟ, ਕਾਰਬੀਨ ਇੰਟਰਮੀਡੀਏਟ। ਇਹ ਕਾਰਬੀਨ ਇੰਟਰਮੀਡੀਏਟ ਹੈ ਜਿਹੜਾ, ਉਹ ਕਿਸੇ ਵੀ ਕੋਈ ਵੀ ਕਿਤੇ ਮੰਨ ਲਓ ਜੇ ਡਬਲ ਬੌਂਡ ਹੈ, ਰਾਈਟ, ਡਬਲ ਬੌਂਡ ਦੇ ਉੱਪਰ ਮੰਨ ਲਓ ਇਹ ਡਬਲ ਬੌਂਡ ਹੈ, ਇਹ ਕਾਰਬੀਨ ਹੈ, ਤਾਂ ਉਹ ਡਬਲ ਬੌਂਡ ਦੀ ਕੀ ਹੋ ਜਾਏਗੀ, ਹੋਮੋਲਿਟਿਕ ਕਲੀਵੇਜ। ਇੱਕ ਇੱਥੇ ਆ ਗਿਆ ਇਲੈਕਟ੍ਰੋਨ, ਇੱਕ ਇਲੈਕਟ੍ਰੋਨ ਇੱਥੇ ਆ ਗਿਆ। ਓਕੇ, ਇਹਦੇ ਕੋਲ ਵੀ ਦੋ ਇਲੈਕਟ੍ਰੋਨ ਹੈ, ਤਾਂ ਉੱਥੇ ਇਹ ਰਿੰਗ ਬਣਾ ਲੈਂਦਾ ਹੈ, ਇੱਕ ਬੌਂਡ ਇਸ ਸਾਈਡ, ਇੱਕ ਬੌਂਡ ਇਸ ਸਾਈਡ। ਓਕੇ, ਸਾਈਕਲੋਪ੍ਰੋਪਾਈਲ ਰਿੰਗ ਬਣਾ ਲੈਂਦਾ ਹੈ। CH2 ਗਰੁੱਪ ਮਤਲਬ ਐਡ ਹੋ ਜਾਂਦਾ ਹੈ, ਤਾਂ CH2 ਗਰੁੱਪ ਐਡ ਹੋ ਗਿਆ ਮਤਲਬ ਮਿਥਾਈਲ ਗਰੁੱਪ ਐਡ ਹੋ ਗਿਆ, ਮਿਥੀਲੇਸ਼ਨ ਹੋ ਗਈ ਉਹਦੀ, ਮਿਥੀਲੇਸ਼ਨ ਕਰ ਦਿੰਦਾ ਹੈ। ਸੋ ਇਹ ਕੀ ਹੈ, ਇੱਕ ਤਰ੍ਹਾਂ ਦਾ ਮਿਥਾਈਲੇਟਿੰਗ ਏਜੰਟ। ਨੈਕਸਟ ਹੈ ਐਨਬ੍ਰੋਮੋਸਕਸੀਨੀਮਾਈਡ। ਇਹ ਕੀ ਕਰਦਾ ਹੈ, ਇੱਕ ਤਾਂ ਐਨਬ੍ਰੋਮੋਸਕਸੀਨੀਮਾਈਡ ਇੱਕ ਤਾਂ ਬ੍ਰੋਮੀਨੇਸ਼ਨ ਕਰਦਾ, ਬ੍ਰੋਮੀਨੇਟਿੰਗ ਏਜੰਟ ਹੈ, ਇੱਕ ਆਕਸੀਡਾਈਜ਼ ਵੀ ਕਰਦਾ, ਆਕਸੀਡਾਈਜ਼ਿੰਗ ਏਜੰਟ ਹੈ। ਇਹ ਬ੍ਰੋਮੀਨੇਟਿੰਗ ਐਂਡ ਆਕਸੀਡਾਈਜ਼ਿੰਗ ਏਜੰਟ ਹੈ, ਤਾਂ ਫੋਰਥ ਇਹਦੇ ਨਾਲ ਕਰ ਦੋ। ਤਾਂ ਸਾਡਾ ਸੀ ਹੈ ਫਸਟ ਦਾ ਸੈਕਿੰਡ, ਦੇਖੋ ਦੋ ਆਪਸ਼ਨ ਹੈ, ਸੈਕਿੰਡ ਦਾ ਥਰਡ, ਸੋ ਇਹਦੇ ਚ ਹੀ ਹੈ, ਥਰਡ ਦਾ ਫੋਰਥ ਤੇ ਫੋਰਥ ਦਾ ਫਸਟ। ਓਕੇ, ਸੋ ਸਾਡਾ B ਸੀ ਇਸ ਚ ਕਰੈਕਟ ਆਂਸਰ। ਨੈਕਸਟ ਦੇਖੋ ਪੋਸੀਬਲ ਨੰਬਰ ਆਫ ਦਿਸ, ਪੋਸੀਬਲ ਨੰਬਰ ਕਰਨੇ ਸੀ ਇਹਦੇ। ਇਸ ਕੰਪਲੈਕਸ ਦੀ ਸਟਰਕਚਰ ਬਣਾਓ। EN ਕੀ ਹੁੰਦਾ ਹੈ, ਇਥਲੀਨ ਡਾਈਅਮੀਨ। ਇਥਲੀਨ ਡਾਇਆਮੀਨ। ਓਕੇ, ਸੋ ਇਹਦੀ ਸਟਰਕਚਰ ਕੀ ਹੁੰਦੀ ਹੈ, NH2 CH2 CH2 NH2। ਇਸ ਨੂੰ ਇਹ ਹੈ ਕਿ ਸਾਡੇ ਕੋਲ Ma2 B2 ਦੀ ਫਾਰਮ ਦੇ ਵਿੱਚ, ਇਹ ਦੋ ਇਹਦੀ ਜਿਓਮੈਟ੍ਰੀਕਲ ਫਾਰਮਸ ਦੋ ਹੀ, ਇੱਕ ਜਾਂ ਤਾਂ ਇਸ ਫਾਰਮ ਚ ਐਗਜ਼ਿਸਟ ਕਰ ਸਕਦਾ ਹੈ ਜਾਂ ਇਹ ਟਰਾਂਸਫਾਰਮ ਚ ਐਗਜ਼ਿਸਟ ਕਰ ਸਕਦਾ ਹੈ। ਤੇ ਇਹਦੀ ਸਟਰਕਚਰ ਬਣਾਓ, ਸੈਂਟਰ ਚ ਰਹੀਨੀਅਮ NH2 CH2 CH2,
ਜਾਂ ਤਾਂ ਇੱਕ ਸਟਰਕਚਰ ਇਹ ਬਣ ਸਕਦੀ ਹੈ ਜਿਹਦੇ ਚ ਦੋਨੋਂ ਕਲੋਰੀਨ ਤੇ ਇਹ ਵਾਲੇ ਦੋਨੋਂ ਗਰੁੱਪ ਟਰਾਂਸਪੋਜੀਸ਼ਨ ਚ ਲੱਗੇ ਹੋਏ ਨੇ, ਜਾਂ ਸਾਡੇ ਕੋਲ ਇੱਕ ਫਾਰਮ ਹੋਰ ਬਣ ਸਕਦੀ ਹੈ, ਇੱਕ ਨਾਈਟ੍ਰੋਜਨ ਇੱਥੇ, ਇਹ ਦੋਨੋਂ ਕਲੋਰੀਨ ਇੱਕ ਦੂਸਰੇ ਦੀ ਕੀ ਲੱਗ ਗਿਆ ਸਿਸ ਪੋਜੀਸ਼ਨ ਚ, ਇਹ ਦੋਨੋਂ ਸਾਈਡ ਇੱਕ ਇਹ ਵਾਲੀ ਦੋਨੋਂ ਸਾਈਡ, ਓਕੇ, ਇਹ ਕਿਹੜੀ ਹੈ ਸਿਸ ਫਾਰਮ, ਤਾਂ ਇਹਦੇ ਦੋ ਹੀ ਆਈਸੋਮਰ ਪੋਸੀਬਲ ਨੇ, ਸੋ ਕਰੈਕਟ ਆਂਸਰ ਇਹ ਹੈ। ਨੈਕਸਟ ਸਟੈਂਡਰਡ ਕੈਲੋਮਰ ਇਲੈਕਟ੍ਰੋਡ ਡਜ਼ ਨਾਟ ਕੰਟੇਨ, ਤਾਂ ਇਹ ਦੱਸਣਾ ਸੀਗਾ ਕਿ ਕੀ ਕੰਟੇਨ ਨਹੀਂ ਕਰਦਾ, ਤਾਂ ਜੋ ਬੱਚੇ ਸਟੈਂਡਰਡ ਕੈਲੋਮਰ ਇਲੈਕਟ੍ਰੋਡ ਹੁੰਦਾ ਨਾ ਉਹ ਦੇਖੋਗੇ ਤਾਂ ਉਹਦੇ ਚ ਸਭ ਤੋਂ ਨੀਚੇ ਹੁੰਦੀ ਹੈ ਮਰਕਰੀ, ਉਹਦੀ ਫਿਲਿੰਗ ਕੀਤੀ ਗਈ ਹੁੰਦੀ ਹੈ ਮਰਕਿਊਰਸ ਕਲੋਰਾਈਡ ਦੇ ਨਾਲ, ਓਕੇ, ਤਾਂ ਇਹ ਵਾਲਾ ਪੋਰਸ਼ਨ ਜਿਹੜਾ ਹੁੰਦਾ ਇੰਨਾ ਉਹ ਹੁੰਦਾ ਮਰਕਿਊਰਸ ਕਲੋਰਾਈਡ, ਤੇ ਬਾਕੀ ਜਿਹੜੀ ਉਹਦੇ ਵਿੱਚ ਫਿਲ ਕੀਤਾ ਗਿਆ ਹੁੰਦਾ ਉਸਦੇ ਉੱਪਰ ਉਹ ਹੁੰਦਾ ਹੈ ਸਟੈਂਡਰਡ KCl, ਤੇ ਇੱਕ ਹੀ ਚੀਜ਼ ਹੈ ਜਿਹੜੀ ਇਹਦੇ ਵਿੱਚ ਨਹੀਂ ਹੁੰਦੀ ਦੈਟ ਇਜ਼ ਮਰਕਰੀ ਆਕਸਾਈਡ, ਸੋ ਇਹਦਾ ਕਰੈਕਟ ਆਂਸਰ ਸੀਗਾ ਸੀ, ਓਕੇ। ਓਕੇ ਬੱਚੇ ਇਹ ਵਾਲੇ ਕੁਐਸਚਨ ਆਪਾਂ ਕਰ ਲਏ ਨੇ, 15 ਕੁਐਸਚਨ ਕਵਰ ਕੀਤੇ ਨੇ, ਬਾਕੀ ਦੇ ਹੁਣ 15 ਕੁਐਸਚਨ ਹੀ ਰਹਿ ਗਏ ਨੇ, ਟੋਟਲ ਆਪਾਂ 35 ਕੁਐਸਚਨ ਹੁਣ ਤੱਕ ਕੰਪਲੀਟ ਕਰ ਲਏ, 15 ਕੁਐਸਚਨ ਰਹਿੰਦੇ ਨੇ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰ ਲਾਂਗੇ। ਸੋ ਇਹ ਜਿਹੜਾ ਪ੍ਰੀਵੀਅਸ ਈਅਰ ਦਾ ਮਾਸਟਰ ਕੇਡਰ ਸੀ ਉਹਦਾ ਕੈਮਿਸਟਰੀ ਸੈਕਸ਼ਨ ਪੂਰਾ ਸੋਲਵ ਹੋ ਜਾਏਗਾ। ਹੁਣ ਜੇ ਤੁਹਾਨੂੰ ਸਮਝ ਆ ਰਹੀ ਹੈ ਬੱਚੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ, ਇਹੀ ਮੈਨੂੰ ਮੋਟੀਵੇਟ ਕਰੇਗਾ। ਓਕੇ, ਥੈਂਕ ਯੂ।